कला समराथ दोलन तेरा खो प्रभु नानक दी कर हाथ जाहि कुल ते प्रगट होई ताहि कुल को नाम उन दुआ दस गुरिंद को मेरी है परनाम। सतगुरु जी दे पवित्र पावन दरबार दियां हाजरियां भरदे होए परम सन्मान योग सत्संगियो अपनी अपनी रसना पवित्र करिए ते सारे गज के आखिए धन श्री सतगुरु जगजीत सिंह जी। मेरे तो पहला आप जी ने बाबा छिंदा सिंह जी तो बड़ा वरागमय कीर्तन श्रवण किया है ते ओ चौं पंजां पीढ़ियां तो लैके ब्रह्म ज्ञानियां दा परिवार आ। उन्हां दा कीर्तन किसे रंग विच हुंदा है साडियां गल्लां बड़ियां सदा रंजियां ने। सो मैं अर्ज करन लगा है भई गुरबाणी विच कबीर साहिब दा एक श्लोक है ते उन्हें ईरखा नूं दुबता नूं मुखातब कीता है उहदे नाल दो गल्लां कीतियां ने। कबीर धरती अर आकाश में दवै तू बड़ी अबद खट दर्शन संसे परे अर चौरासी सिद्ध। ओ कहिंदे ने ईरखा दुबदा त्रिलोकी विचों कोई थां नहीं जिथे तू नहीं हैगी ते साडे देश दे इतिहास विच इस ईरखा दुबदा ने की कीता ए जिथे भी आ जांदी है जिथे भी आ जांदी है उथे सुख शांति नहीं रहन देंदी सुख शांति उड पुट जांदी है। ते मैं इहदे विच बहुत सारे इस कविता च इतिहासक प्रमाण ने भई सतयुग तो लैके ते वड्डे वड्डे राजे महाराजे गुरु पीर अवतार वली जिथे भी दुविधा आ गई उन्हें अशर की कीता ए कविता है ते आप प्रेम नाल श्रवण करो फिर अगे कोई प्रसंग आरंभ करांगे। जिथे जिथे आप सारे पैर फुटने ओथे ओथे ना गुजारी खैर फुटने दिते भर के प्याले जहर फुटने वड्डे प्यारियां दिलां च पै के प्यार पाड़ते फुट चंदरी ने घर वसदे उजाड़ते। चल इस दे उलट सदा चल दे कीता वीर नूं वरुद्ध राज नल दे राणा हो गया कंगाल विच पाल दे कीते खेरू खेरू पति पुत्र ते नारिया होया फुट दा शिकार सोई गया मारिया। महाबली हरनाकश कहाया सी जल थल नाम अपना जपाया सी तीर फुटने जा इस ते चलाया सी लीते वर जो ब्रह्मा तो सबे बगाड़ते फुट चंदरी ने घर वसदे उजाड़ते। फुटने कई दाजा खोलिया मुंह फुटने कई दाजा खोलिया राज तखत अयोध्या दा डोलिया राम चंद बनो बास विच रोलिया डिग टोलर तो दस रथ नू संगारिया होया फुट दा शिकार सोई गया मारिया। तीन लोक विच रौण दी दुहाई सी तीन लोक विच रौण दी दुहाई सी चन सूरज तो चाकरी कराई सी कीता फुट ने विरुद्ध सका पाई सी कख छड्या ना सोने दे महल साड़ते फुट चंदरी ने घर वसदे उजाड़ते। कैरवां ते पांडवां ना काटना कीता कीता कैरवां ते पांडवां काटना मां भारत डंगाया लाया चाटना ठारा खूनियां खपाइया इक्के साटना कीता कावां कुत्तियां ने लाशां दा हारिया होया फुट दा शिकार सोई गया मारिया। चाड़ गौरी नूं लियाई हिंदवान ते चली बैठ जय चंद दी कमान ते कीता वार दुश्वार सो चौहान ते लिया राज पाग गैरा मालक पछाड़ ते फुट चंदरी ने घर वसदे उजाड़ ते। गुरकार तो ना कीती एस काटिया गुरकार तो ना कीती एस टालिया राल पिरतीए विरोधियां दे नालिया तत्ती तवी गुरु पंजवां बहालिया नावे पातशाह ते कीता तीर मल वारिया होया फुट दा शिकार सोई गया मारिया। बेड़ा
ਬੇੜਾ ਡੋਬਿਆ ਚੁਗੱਤਿਆਂ ਦਾ ਫੁੱਟਨੇ ਜੀ, ਬੇੜਾ ਡੋਬਿਆ ਚੁਗੱਤਿਆਂ ਦਾ ਫੁੱਟਨੇ, ਪਤ ਲੁੱਟੀ ਅਬਦਾਲੀਆਂ ਦੀ ਲੁੱਟਨੇ, ਗਿਆ ਤਖਤੇ ਤਾਂ ਉਸ ਰਾਜ ਛੁੱਟਨੇ, ਤਾਜ ਹੀਰਿਆਂ ਜੜਤ ਪੈਰਾਂ ਚ ਲਤਾੜਦੇ, ਫੁੱਟ ਚੰਦਰੀ ਨੇ ਘਰ ਵਸਦੇ ਉਜਾੜਦੇ, ਸਿੱਖ ਰਾਜ ਨਾਲ ਕਰਤੀ ਅਖੀਰਿਆ, ਹੋਇਆ ਨਿਮਕ ਹਰਾਮ ਜਾਂ ਵਜ਼ੀਰਿਆ, ਪੁੰਨੇ ਤਾਨਾ ਵਾਂਗ ਵੀਰਾ ਸੱਕੇ ਵੀਰਿਆ, ਮਰੇ ਜਿੰਦਾ ਤੇ ਦਲੀਪ ਹੋਏ ਕੇ ਖਵਾਰਿਆ, ਹੋਇਆ ਫੁੱਟ ਦਾ ਸ਼ਿਕਾਰ ਸੋਈ ਗਿਆ ਮਾਰਿਆ, ਕਹਿ ਸਨ 47 ਨੇ ਗੁਜ਼ਾਰਿਆ, ਹੋਏ ਲੀਡਰ ਦੁਰਿੰਦੇ ਖੂਨ ਖਾਰਿਆ, ਖਿੱਚੀ ਭਾਰਤ ਦੀ ਹਿੱਕ ਤੇ ਲਕਾਰਿਆ, ਤੇਗਾ ਪਾਲੇ ਨੇਜਿਆਂ ਤੇ ਨਿਰਦੋਸ਼ ਹਾੜਦੇ, ਫੁੱਟ ਚੰਦਰੀ ਨੇ ਘਰ ਵਸਦੇ ਉਜਾੜਦੇ, ਸਾਥ ਲੱਕੜੀ ਨੇ ਦਿੱਤਾ ਜਾਂ ਕੁਠਾਰ ਦਾ, ਸਾਥ ਲੱਕੜੀ ਨੇ ਦਿੱਤਾ ਜਾਂ ਕੁਠਾਰ ਦਾ, ਹੱਥ ਟੋਕਰ ਵਾਲ ਬਣ ਗਏ ਲੋਹਾਰ ਦਾ, ਕਰੇ ਵਾਰ ਬਿਰਸ਼ਾ ਤੇ ਤੇਜ ਤਾਰ ਦਾ, ਕੱਟ ਕੱਟ ਜੜਾਂ ਡਾਲੀਆਂ ਤਰਾਂ ਤਡਾਰਿਆ, ਹੋਇਆ ਫੁੱਟ ਦਾ ਸ਼ਿਕਾਰ ਸੋਈ ਗਿਆ ਮਾਰਿਆ, ਜਾਲ ਪੰਛੀਆਂ ਆਕਾਸ਼ ਨੂੰ ਉਡਾਲਿਆ, ਜਾਲ ਪੰਛੀਆਂ ਆਕਾਸ਼ ਨੂੰ ਉਡਾਲਿਆ, ਫੁੱਟ ਕਰਕੇ ਨਿਸ਼ਾਨਾ ਪਟਕਾ ਲਿਆ, ਫੜ ਫਾਂਦ ਕੀ ਨੇ ਫੌਰਨ ਉਠਾ ਲਿਆ, ਕੀਮਾ ਕੀਮਾ ਕਰ ਕਰਕੇ ਕਬਾਬ ਚਾੜਦੇ, ਫੁੱਟ ਚੰਦਰੀ ਨੇ ਘਰ ਵਸਦੇ ਉਜਾੜਦੇ, ਭਾਈਓ ਫੁੱਟ ਨੂੰ ਮਟਾਓ ਸੁਖੀ ਵਸੀਏ, ਲੋਭ ਲਾਲਚ ਗਵਾਓ ਸੁਖੀ ਵਸੀਏ, ਚੰਗਾ ਜੀਵਨ ਬਣਾਓ ਸੁਖੀ ਵਸੀਏ, ਚੰਗਾ ਜੀਵਨ ਬਣਾਓ ਸੁਖੀ ਵਸੀਏ, ਰਲ ਮਿਲ ਬੈਠੀਏ ਤੇ ਕਰੀਏ ਵਿਚਾਰਿਆ, ਹੋਇਆ ਫੁੱਟ ਦਾ ਸ਼ਿਕਾਰ ਸੋਈ ਗਿਆ ਮਾਰਿਆ। ਮੈਂ ਬੇਨਤੀ ਕਰ ਰਿਹਾ ਸਾਂ ਭਈ ਇਹ ਦੁਬਦਾ ਫੁੱਟ ਜਿੱਥੇ ਵੀ ਆ ਗਈ, ਭਾਵੇਂ ਸਤ ਸੰਗਤ ਵਾਲੇ ਥਾਂ ਆ ਗਈ ਤੇ ਭਾਵੇਂ ਮਾਇਆਧਾਰੀਆਂ ਕੋਲ ਆ ਗਈ, ਇਹਨੇ ਖੈਰ ਨਹੀਂ ਗੁਜ਼ਾਰੀ ਜਿੱਥੇ ਆਈ ਹੈ। ਤੇ ਇਤਿਹਾਸ ਤੁਹਾਡੇ ਸਾਹਮਣੇ ਅਰਜ ਕਰਨ ਲੱਗੇ ਹੈ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਉਂਦੇ ਨੇ, ਸਵਾਲ ਕੀਤਾ ਕਿਸੇ ਜੁਗਿਆਸੂ ਨੇ, ਪਾਤਸ਼ਾਹ ਦੁਨੀਆਂ ਦੇ ਲੋਕ ਲੋੜ ਅਨੁਸਾਰ ਆਪੋ ਵਿੱਚ ਵਿਹਾਰ ਪਾਉਂਦੇ, ਲੈਣ ਦੇਣ ਪਾਉਂਦੇ ਨੇ, ਤੇ ਦੁਨੀਆਂ ਵਿੱਚ ਲੋੜ ਪੈਂਦੀ ਹੈ ਲੈਣ ਦੇਣ ਦੀ, ਤੁਹਾਨੂੰ ਵੀ ਦੁਨਿਆਵੀ ਚੀਜ਼ਾਂ ਦੀ ਲੋੜ ਪੈਂਦੀ ਹੈ, ਸਾਹਿਬ ਕਹਿੰਦੇ ਪੈਂਦੀ ਹੈ, ਤੁਸੀਂ ਕਿੱਥੋਂ ਲੈਂਦੇ ਹੋ? ਸਾਹਿਬ ਕਹਿੰਦੇ ਨੇ ਸੰਤਨ ਸਿਉਂ ਮੇਰੀ ਲੇਵਾ ਦੇਵੀ, ਸੰਤਨ ਸਿਉਂ ਬਿਓਹਾਰਾ, ਸੰਤਨ ਸਿਉਂ ਹਮ ਲਾਹਾ ਖੱਟਿਆ, ਹਰ ਭਗਤ ਭਰੇ ਭੰਡਾਰਾ, ਸੰਤਨ ਮੋਕੋ ਪੂੰਜੀ ਸੌਪੀ, ਤੋ ਉਤਰਿਆ ਮਨ ਕਾ ਧੋਖਾ, ਧਰਮ ਰਾਏ ਅਬ ਕਹਾ ਕਰੇਗੋ ਜੋ ਫਾਟਿਓ ਸਗਰੋ ਲੇਖਾ। ਇਹਦੇ ਉੱਤੇ ਪ੍ਰਸੰਗ ਅਰਜ ਕਰਨ ਲੱਗਾ, ਦੋ ਇਸਤਰੀ ਪਤੀ ਘਰ ਵਿੱਚ ਬੈਠੇ ਨੇ, ਆਪੋ ਵਿੱਚ ਜਵਾਬ ਸਵਾਲ ਕਰਦੇ ਆ, ਇਸਤਰੀ ਉਹਦੇ ਤੇ ਸਵਾਲ ਕਰਦੀ ਹੈ ਤੇ ਪਤੀ ਉਹਦੇ ਸਵਾਲਾਂ ਦਾ ਜਵਾਬ ਦਿੰਦਾ, ਪਰ ਇਸਤਰੀ ਦਾ ਮਨ ਜਿਹੜਾ ਉਹ ਸ਼ਾਂਤ ਨਹੀਂ, ਬੜੀ ਆਵਾਜ਼ਾਰ ਹੈ, ਉਹ ਕਹਿੰਦੀ ਹੈ ਪਤੀ ਜੀ ਮੈਂ ਜਿਹੜੇ ਪੱਖੋਂ ਤੁਹਾਡੇ ਨਾਲ ਗੱਲ ਕਰਨ ਲੱਗੀ ਹਾਂ ਇਹ ਕੁਝ ਪੱਖ ਖਰਵਾ ਜਿਹਾ, ਕਈ ਵਾਰ ਅੱਗੇ ਵੀ ਮੇਰੇ ਦਿਲ 'ਚ ਇਹ ਗੱਲ ਆਉਂਦੀ ਰਹੀ ਹੈ ਪਰ ਮੈਂ ਮਨ 'ਤੇ ਕਾਬੂ ਪਾ ਲੈਂਦੀ ਰਹੀ, ਅੱਜ ਕਾਬੂ ਨਹੀਂ ਪਾ ਸਕੀ, ਇਹਦਾ ਕਾਰਨ ਕੀ ਹੈ? ਆਪਣੇ ਕੋਠੇ 'ਤੇ ਚੜ੍ਹੀ, ਗੁਆਂਢ ਦਰਾਣੀ ਦੇ ਘਰ ਨਿਗਾਹ ਮਾਰੀ ਅਤੇ ਮਾਇਕ ਪਦਾਰਥਾਂ ਦੇ ਮਾਰ ਲੱਗੇ ਹੋਏ, ਮੈਂ ਆਖਿਆ ਉਹ ਮਨਾ ਹੈ ਸਾਰਾ ਕੁਝ ਮੇਰੇ ਘਰ ਆਉਣਾ ਸੀ, ਦਰਾਣੀ ਦੇ ਕਿਵੇਂ ਚਲਾ ਗਿਆ? ਤੇ ਜਾਂ ਵਿਚਾਰ ਕੀਤੀ ਤੇ ਗੁਨਾਹ ਸਾਰਾ ਤੁਹਾਡਾ ਹੀ ਨਿਕਲਿਆ, ਤੁਸਾਂ ਪਿਤਾ ਦੀ ਸੇਵਾ ਨਹੀਂ ਕੀਤੀ। ਇਹ ਸਵਾਲ ਕਰਨ ਵਾਲੀ ਸੀ ਸ਼੍ਰੀ ਗੁਰੂ ਅਰਜਨ ਦੇਵ ਦੀ ਵੱਡੀ ਭਰਜਾਈ ਕਰਮੋ ਪਿੱਠੀਏ ਦੇ ਘਰ ਵਾਲੀ, ਆਪਣੇ ਪਤੀ ਤੇ ਸਵਾਲ ਕਰਦੀ ਹੈ, ਕਹਿੰਦੀ ਹੈ ਤੁਸਾਂ ਪਿਤਾ ਦੀ ਸੇਵਾ ਨਹੀਂ ਕੀਤੀ, ਪਿਤਰਾਂ ਪਿਤਾ ਦੀਆਂ ਨਜ਼ਰਾਂ ਵਿੱਚ ਲਾਇਕ ਨਹੀਂ ਜਚੇ ਤੇ ਨਲਾਇਕ ਸਾਬਤ ਹੋਏ ਹੋ, ਤੇ ਤੁਹਾਡਾ ਕੋਨੇ ਤੀਸਰੇ ਥਾਂ ਤੀਸਰੇ ਪੁੱਤਰ ਨੂੰ ਦੇ ਦਿੱਤਾ, ਅਰਜਨ ਦੇਵ ਲੈ ਗਿਆ। ਜੇ ਪਿਤਾ ਦੀ ਸੇਵਾ ਕਰਦੇ, ਪਿਤਾ ਨੂੰ ਰਿਝਾ ਲੈਂਦੇ, ਚੌਰ ਛਤਰ ਤੁਹਾਡੇ ਸਿਰ ਤੇ ਝੁੱਲਦਾ, ਗੱਦੀ ਦੇ ਮਾਲਕ ਤੁਸੀਂ ਹੁੰਦੇ ਤੇ ਜੋ ਕੁਝ ਮੇਰੀ ਦਰਾਣੀ ਦੇ ਘਰ ਆ ਉਹ ਮੇਰੇ ਘਰ ਨਾ ਆਉਂਦਾ, ਇਹਦੇ ਕੋਲ ਸੱਚੀਆਂ ਲਫ਼ਜ਼ਾਂ ਵਿੱਚ ਤੇ ਜਵਾਬ ਕੋਈ ਨਹੀਂ ਸੀ। ਤੇ ਝੂਠਾ ਬੰਦਾ ਵੀ ਕਈ ਵਾਰ ਸੱਚਾ ਹੋਣ ਦਾ ਯਤਨ ਕਰਦਾ ਤੇ ਹੋਰ ਝੂਠ ਬੋਲਦਾ, ਹੋਰ ਝੂਠ, ਇਹ ਆਂਦਾ ਕਰਮੋ ਇਹ ਤੈਨੂੰ ਭੁਲੇਖਾ ਹੈ, ਪਰ ਮੈਂ ਆਪਣੇ ਪਿਤਾ ਦੀ ਸੇਵਾ ਨਹੀਂ ਕੀਤੀ, ਸੇਵਾ ਦੋਵਾਂ ਭਰਾਵਾਂ ਨਾਲੋਂ ਮੈਂ ਬਹੁਤੀ ਕੀਤੀ ਹੈ,
ਮੇਰੇ ਤੋਂ ਛੋਟਾ ਮਾਂ ਦੇਵਤਾ ਉਂਝ ਬੇਪਰਵਾਹ ਹੈ। ਅਰਜਨ ਦੇਵ ਬਹੁਤਾ ਚਿਰ ਲਾਹੌਰ ਰਿਹਾ, ਉਹਨੂੰ ਪਿਤਾ ਦੀ ਸੇਵਾ ਦਾ ਮੌਕਾ ਹੀ ਨਹੀਂ ਮਿਲਿਆ। ਪਰ ਇਸ ਵਸਦੇ ਸੰਸਾਰ ਵਿੱਚ ਹਰ ਬੰਦਾ ਕੰਮ ਕਰਕੇ ਨਹੀਂ ਅੱਗੇ ਲੱਗਦਾ, ਕੰਮਾਂ ਨਾਲੋਂ ਵਲਾ ਛਲਾਂ ਦੀ ਕਦਰ ਬਹੁਤੀ ਹੈ। ਤੇ ਵਲੀਏ ਛਲੀਏ ਬੰਦੇ ਜਿਹੜੇ ਕੰਮਾਂ ਵਾਲਿਆਂ ਨੂੰ ਪਛਾੜ ਜਾਂਦੇ ਆ ਤੇ ਆਪ ਅੱਗੇ ਲੱਗ ਜਾਂਦੇ ਆ। ਅਰਜਨ ਦੇਵ ਉੱਤੋਂ ਸਿੱਧਾ ਸਾਦਾ ਜਿਹਾ ਜਾਪਦਾ ਹੈ, ਲਾਹੌਰ ਬੈਠਾ ਹੀ ਮੇਰੇ ਖਿਲਾਫ ਡਾਇਰੀਆਂ ਦੇਂਦਾ ਰਿਹਾ, ਉਹਦੀਆਂ ਝੂਠੀਆਂ ਮੂਠੀਆਂ ਡਾਇਰੀਆਂ ਕਾਮਯਾਬ ਹੋ ਗਈਆਂ ਤੇ ਮੇਰੀ ਸੇਵਾ ਲੇਖੇ ਨਹੀਂ ਲੱਗੀ। ਪਰ ਆਖਿਰ ਕੋਈ ਉਹ ਵੀ ਥਾਂ ਤੇ ਹੈ ਨਾ, ਉਹ ਵੀ ਥਾਂ ਕੋਈ ਹੈ ਨਾ ਜਿੱਥੇ ਸੱਚੇ ਬੰਦੇ ਦੀ ਕਦਰ ਪੈਂਦੀ ਹੈ, ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾ ਲਿਆ। ਕਰਮੋ ਸੱਚੀ ਅਦਾਲਤ ਜਿਹੜੀ ਹੈ ਉਹ ਸਾਡੇ ਪੱਖ ਚ ਆ। ਜੇ ਅਰਜਨ ਦੇਵ ਨੇ ਵਾਲ ਛਾਲ ਨਾਲ ਮੇਰਾ ਹੱਕ ਮਾਰ ਲਿਆ ਤੇ ਪਰਮੇਸ਼ਰ ਤੋਂ ਕੀ ਲੈ ਲਿਆ? ਪਹਿਲਾ ਵਿਆਹ ਹੋਇਆ ਤੇ ਘਰ ਵਾਲੀ ਮਰ ਗਈ, ਦੂਜੇ ਵਿਆਹ ਨੂੰ 3 ਸਾਲ ਹੋ ਗਏ ਨੇ, ਉਹਨੇ ਔਲਾਦ ਦਾ ਮੂੰਹ ਨਹੀਂ ਵੇਖਿਆ। ਕਰਮੋ ਮੇਰੇ ਨਾਲ ਵਾਲ ਛਾਲ ਕਰਨ ਦੀ ਪਰਮੇਸ਼ਰ ਨੇ ਉਹਨੂੰ ਸਜ਼ਾ ਦੇਣੀ ਹੈ, ਉਹਨੂੰ ਔਲਾਦ ਨਸੀਬ ਹੀ ਨਹੀਂ ਹੋਣੀ। ਪਰਮੇਸ਼ਰ ਦੇ ਘਰ ਦੇ ਰਿਹਾ ਅੰਧੇਰ ਨਹੀਂ। ਜੇ ਤੇਰੇ ਪਤੀ ਨੂੰ ਨਹੀਂ ਉਹਦਾ ਹੱਕ ਮਿਲਿਆ ਤੇ ਤੇਰੇ ਪੁੱਤਰ ਮਿਹਰਬਾਨ ਨੂੰ ਮਿਲ ਜਾਏਗਾ। ਜੋ ਕੋਈ ਤੇਰੇ ਘਰ ਆਉਣਾ ਸੀ ਤੇਰੇ ਘਰ ਨਹੀਂ ਆਇਆ, ਤੇਰੀ ਨੂੰਹ ਕੋਲ ਆ ਜਾਏਗਾ, ਫਰਕ ਤੇ ਇੰਨਾ ਹੀ ਆ ਨਾ। ਐਵੇਂ ਇਸਤਰੀ ਪਤੀ ਦੀ ਵਿਚਾਰ ਹੋਈ ਹੈ, ਸੁਣੋ ਇਸ ਕਰਤਾ। ਕਹਿੰਦੀ ਕਰਮੋ ਪਤੀ ਦੇ ਤਾਈ ਬੋਲ ਕੇ, ਗੱਲਾਂ ਕਰਨ ਲੱਗੀ ਇਹਦੇ ਲਖੋਲ ਕੇ, ਨਾਲੇ ਅੱਖੀਆਂ ਵਿਖਾਵੇ ਹੰਝੂ ਡੋਲ ਕੇ, ਕਦੀ ਆਇਆ ਜੇ ਖਿਆਲ ਮੇਰਾ ਵੀ ਨਮਾਣੀ ਦਾ, ਮੇਰੇ ਹਿਰਦੇ ਚ ਸੱਲ ਵਸਦੀ ਦਰਾਣੀ ਦਾ। ਕਰਮੋ ਵਗਾਵੇ ਨੈਣੋ ਨੀਰ ਨੀ, ਸੁਣੀ ਗੱਲ ਮੇਰੀ ਤਾਰ ਕੇ ਤੇ ਤੀਰ ਨੀ, ਤੇਰੇ ਪੁੱਤਰੋ ਨੇ ਬਣ ਜਾਣਾ ਪੀਰ ਨੀ, ਰੱਖੀ ਯਾਦ ਮੇਰਾ ਇੱਕੋ ਨੁਕ ਤਾਂ ਗਿਆਨ ਦਾ, ਸਾਰਾ ਤਨ ਮਾਲ ਹੈ ਈ ਤੇਰੇ ਮਿਹਰਬਾਨ ਦਾ। ਅੱਜ ਕੋਠੇ ਉੱਤੇ ਚੜੀ ਸਾਂ ਵਿਹਾਰ ਨੂੰ, ਹਾਂ ਅੱਜ ਕੋਠੇ ਉੱਤੇ ਚੜੀ ਸਾਂ ਵਿਹਾਰ ਨੂੰ, ਚਾਤੀ ਮਾਰੀ ਮੈਂ ਗੰਗਾ ਦੇ ਕਾਰੋਬਾਰ ਨੂੰ, ਜਰੀ ਬਾਦਲੇ ਦੇ ਲੱਗੇ ਹੋਏ ਅੰਬਾਰ ਨੂੰ, ਜਿਵੇਂ ਸਜਿਆ ਮਹੱਲ ਕਿਸੇ ਮਹਾਰਾਣੀ ਦਾ, ਮੇਰੇ ਹਿਰਦੇ ਚ ਸੱਲ ਵਸਦੀ ਦਰਾਣੀ ਦਾ। ਸਾਰਾ ਪੋਲੀਏ ਗਵਾ ਦੇ ਸਾਰਾ ਦਿਲ ਦਾ, ਭਾਗੇ ਅਸਾਂ ਦਾ ਉਹਨਾਂ ਨੂੰ ਹੈ ਹੀ ਮਿਲਦਾ, ਕਰ ਪਰਮ ਜਰਾ ਨਾ ਇੱਕ ਤਿਲ ਦਾ, ਹਾਂ ਕਰ ਪਰਮ ਜਰਾ ਨਾ ਇੱਕ ਤਿਲ ਦਾ, ਪਿਆ ਜੋੜਦਾ ਈ ਸੁਖ ਤੇਰੀ ਸੰਤਾਨ ਦਾ, ਸਾਰਾ ਤਨ ਮਾਲ ਹੈ ਈ ਤੇਰੇ ਮਿਹਰਬਾਨ ਦਾ। ਗੱਲੀ ਬਾਤੀ ਮੇਰਾ ਦਿਲ ਹੋ ਤਰਾਮ ਦੇ, ਤੁਸੀਂ ਸੇਵਾ ਕਰ ਪਿਤਾ ਨੂੰ ਰਿਜਾਮ ਦੇ, ਬੈਠੇ ਗੱਦੀ ਉੱਤੇ ਚਰਨ ਪੁਜਾਮ ਦੇ, ਮਿਲੇ ਮੱਖਣਾ ਨਾ ਪਾਈਏ ਰੇੜਕਾ ਜੇ ਪਾਣੀ ਦਾ, ਮੇਰੇ ਹਿਰਦੇ ਚ ਸੱਲ ਵਸਦੀ ਦਰਾਣੀ ਦਾ। ਸੇਵਾ ਮੈਂ ਵੀ ਕੋਈ ਕੀਤੀ ਨਹੀਂ ਉਹ ਘਟਨੀ, ਹੈ ਈ ਅਰਜਣ ਚਲਾਕ ਵਾਂਗ ਨਾਟਨੀ, ਵਲਾ ਛਲਾ ਨਾਲ ਮੈਨੂੰ ਗਿਆ ਕਾਟਣੀ, ਵਿੱਚੋਂ ਸਿਪਲਾ ਤੇ ਉੱਤੋਂ ਮਿੱਠਾ ਹੈ ਜ਼ਬਾਨ ਦਾ, ਸਾਰਾ ਤਨ ਮਾਲ ਹੈ ਈ ਤੇਰੇ ਮਿਹਰਬਾਨ ਦਾ। ਪਲਾ ਭੇਦ ਜੇ ਸੱਚਾਈ ਵਾਲਾ ਖੁੱਲਦਾ ਜੀ, ਪਲਾ ਭੇਦ ਜੇ ਸੱਚਾਈ ਵਾਲਾ ਖੁੱਲਦਾ, ਚੌਰ ਛੱਤਰ ਤੁਸਾਂ ਦੇ ਸਿਰ ਚੁੱਲਦਾ, ਕਰ ਅਸਾਂ ਦੇ ਪਦਾਰਥ ਵੀ ਰੁੱਲਦਾ, ਪੌਣ ਰੱਬ ਕੋਲੋਂ ਬਦਲਾਓ ਵੰਡ ਕਾਣੀ ਦਾ, ਮੇਰੇ ਹਿਰਦੇ ਚ ਸੱਲ ਵਸਦੀ ਦਰਾਣੀ ਦਾ। ਰੱਬ ਬੇਈਮਾਨੀਆਂ ਨੂੰ ਰੜੇ ਰੱਖਦਾ, ਹਾਂ ਰੱਬ ਬੇਈਮਾਨੀਆਂ ਨੂੰ ਰੜੇ ਰੱਖਦਾ, ਨੂਰੇ ਉਹਨਾਂ ਕੋਲ ਹੈ ਨੀ ਕੋਈ ਆਖਦਾ, ਬੰਦਾ ਪੁੱਤਰ ਬਗੈਰ ਨਹੀਂ ਉਹ ਕੱਖਦਾ, ਜਾਣੇ ਔਂਤਰੇ ਉਹ ਮੇਲਾ ਛੱਡ ਕੇ ਜਹਾਨ ਦਾ, ਸਾਰਾ ਤਨ ਮਾਲ ਹੈ ਈ ਤੇਰੇ ਮਿਹਰਬਾਨ ਦਾ। ਰੱਬ ਤੁਸਾਂ ਦੀ ਜ਼ਬਾਨ ਸੱਚੀ ਕਰ ਜਾਏ, ਦਿਲ ਮੇਰਾ ਵੀ ਖੁਸ਼ੀ ਦੇ ਨਾਲ ਪਾਰ ਜਾਏ, ਗੰਗਾ ਸੈਕ ਦੀ ਔਲਾਦ ਤਾਂ ਹੀ ਮਾਰ ਜਾਏ, ਵੇਖਾਂ ਅੱਖਾਂ ਨਾਲ ਮਾਣ ਟੁੱਟਦਾ ਗੁਮਾਨੀ ਦਾ, ਮੇਰੇ ਹਿਰਦੇ ਚ ਸੱਲ ਵਸਦੀ ਦਰਾਣੀ ਦਾ। ਪਤਨੀ ਵਿਉਂ ਤਿਉਂ ਵਿਚਾਰੀਆਂ, ਦਾਸੀ ਗੰਗਾ ਨੂੰ ਸੁਣਾਈਆਂ ਆਣ ਸਾਰੀਆਂ, ਸੀਨੇ ਗੰਗਾ ਦੇ ਤੇ ਫੇਰ ਗਈਆਂ ਯਾਰੀਆਂ, ਹਾਂ ਸੀਨੇ ਗੰਗਾ ਦੇ ਤੇ ਫੇਰ ਗਈਆਂ ਯਾਰੀਆਂ, ਵੱਜਾ ਕਾਲਜੇ ਚ ਬੋਲ ਤੀਰ ਜੋ ਕਮਾਨ ਦਾ, ਸਾਰਾ ਤਨ ਮਾਲ ਹੈ ਈ ਤੇਰੇ ਮਿਹਰਬਾਨ ਦਾ। ਕਰਮੋ ਨਾ ਬੇਲਾ ਦੇ ਸੰਸਾਰ ਤੋਂ ਤੁਰ ਜਾਣਾ ਤੇ ਆਉਣਾ ਸਭ ਕੁਝ ਤੇਰੇ ਘਰ ਹੀ ਆ, ਤੂੰ ਐਵੇਂ ਕਾਲ ਪੈ ਗਈਆਂ। ਕਹਿੰਦੀ ਆ ਪਤੀ ਜੀ ਤੁਸੀਂ ਵੀ ਗੁਰੂਆਂ ਦੀ ਅੰਸ ਜੇ, ਤੁਹਾਡੇ ਬਚਨ ਕਿਹੜੇ ਬਿਰਥਾ ਜਾਣੇ ਆ। ਸੱਚਮੁੱਚ ਹੀ ਮੇਰੇ ਦਿਲ ਚ ਕਾਲ ਜਿਹੀ ਆ ਗਈ ਸੀ, ਹੁਣ ਇਸ ਪੱਖੋਂ ਮੈਂ ਕੋਈ ਗੱਲ ਨਹੀਂ ਕਰਦੀ ਕਦੇ।
ਇਹਨਾਂ ਦੀ ਦਾਸੀ ਸੁਣਦੀ ਸੀ ਟੇਲਣ ਇਹਨਾਂ ਦੀ। ਇਹਨਾਂ ਦੀ ਟੇਲਣ ਸਰੋਵਰ ਤੇ ਇਸ਼ਨਾਨ ਕਰਨ ਗਈ ਤੇ ਸ਼੍ਰੀ ਗੁਰੂ ਅਰਜਨ ਦੇਵ ਦੇ ਘਰੋਂ ਸੀ ਮਾਤਾ ਗੰਗਾ, ਉਹਦੀ ਦਾਸੀ ਵੀ ਇਸ਼ਨਾਨ ਕਰਨ ਆਈ। ਦੋਵੇਂ ਦਾਸੀਆਂ ਸਰੋਵਰ ਤੇ ਇਕੱਠੀਆਂ ਹੋਈਆਂ ਤੇ ਆਪੋ ਵਿੱਚ ਦੁੱਖ ਸੁੱਖ ਇੱਕ ਦੂਜੇ ਕੋਲ ਫੋੜਿਆ ਵੀ ਤੇਰੀ ਮਾਲਕਾਣੀ ਕਿਹੋ ਜਿਹੀ ਹੈ, ਤੇਰੀ ਕਿਹੋ ਜਿਹੀ ਹੈ। ਤੇ ਕਰਮੋਂ ਦੀ ਦਾਸੀ ਨੇ ਮਾਤਾ ਗੰਗਾ ਦੀ ਦਾਸੀ ਨੂੰ ਉਹ ਗੱਲਾਂ ਸਾਰੀਆਂ ਦੱਸ ਦਿੱਤੀਆਂ ਜਿਹੜੀਆਂ ਕਰਮੋਂ ਤੇ ਪਿਰਥੀਏ ਘਰ ਵਿੱਚ ਕੀਤੀਆਂ ਸੀ। ਦਾਸੀ ਨੇ ਆ ਕੇ ਮਾਤਾ ਗੰਗਾ ਨੂੰ ਦੱਸ ਦਿੱਤੀਆਂ। ਜਿਹੜਾ ਭੈੜਾ ਬੋਲਣ ਦਾ ਦੂਸਰੇ ਮਨ ਤੇ ਅਸਰ ਹੁੰਦਾ ਹੈ ਉਹ ਮਾਤਾ ਗੰਗਾ ਦੇ ਮਨ ਤੇ ਵੀ ਹੋਇਆ। ਮਾਤਾ ਗੰਗਾ ਦਾ ਚਿਹਰਾ ਉਦਾਸ ਹੋ ਗਿਆ। ਸ਼ਾਮ ਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ ਆਏ ਘਰ। ਮਾਤਾ ਗੰਗਾ ਨੇ ਚਰਨਾਂ ਤੇ ਕੀਤੀ ਨਮਸਕਾਰ। ਨੈਣਾ ਦੇਤ ਬਤਾਏ ਹਿਤ ਅਨਹਿਤ ਕੀ ਬਾਤ। ਸ਼੍ਰੀ ਗੁਰੂ ਅਰਜਨ ਦੇਵ ਨੇ ਆਪਣੀ ਪਤਨੀ ਦੇ ਚਿਹਰੇ ਵੱਲ ਤੱਕਿਆ। ਉਹ ਕਹਿੰਦੇ ਨੇ ਗੰਗਾ ਅੱਜ ਤੇਰਾ ਚਿਹਰਾ ਸਦਾ ਨਾਲੋਂ ਉਦਾਸ ਹੈ, ਇਹਦਾ ਕਾਰਨ ਕੀ ਹੈ? ਇਹ ਕਹਿੰਦੀ ਹੈ ਮਹਾਰਾਜ ਇਹਦਾ ਕਾਰਨ ਤੇ ਮੈਂ ਬੇਨਤੀ ਕਰਕੇ ਦੱਸਣਾ ਸੀ, ਤੁਸੀਂ ਅੰਤਰ ਜਾਮੀ ਹੋ ਆਪ ਪੁੱਛ ਲਿਆ, ਮੈਂ ਅਰਜ ਲਓ ਮੈਂ ਅਰਜ ਕਰਦੀ ਹਾਂ ਵੀ ਮੇਰੀ ਉਦਾਸੀ ਦਾ ਕਾਰਨ ਕੀ। ਗੰਗਾ ਸੁਣੀਆਂ ਗੱਲਾਂ ਦਾਸੀ ਕੋਲੋਂ ਸਾਰੀਆਂ, ਜੋ ਜੋ ਪਿਰਥੀਏ ਕਰਮੋ ਬੋਲਕ ਬੋਲੀ ਉਚਾਰੇ, ਜੀ ਗੁਰੂ ਅਰਜਨ ਦੇ ਚਰਨਾਂ ਤੇ ਉਹ ਕਹਿਣ ਲੱਗੀ, ਬੋਲ ਸ਼ਰੀਕਾਂ ਦੇ ਨਾਮ ਇਥੋਂ ਜਾਣ ਸਹਾਰੇ, ਤਨ ਮਨ ਸੜ ਗਿਆ ਸੁਣ ਕੇ ਮੇਣੇ ਜੇਠ ਜਠਾਣੀ ਦੇ, ਮੇਰੀ ਛਾਤੀ ਉੱਤੇ ਪਖਦੇ ਵਾਂਗ ਅੰਗਾਰੇ, ਸਾਡੀ ਜਯਾ ਦਾਦ ਮਾਲਕ ਸਮਝਣ ਆਪ ਨੂੰ, ਸਾਨੂੰ ਅੰਤਰ ਕਹਿ ਕਹਿ ਮਾਰਨ ਬੋਲ ਕਰਾਰੇ, ਉਹ ਸਮਰੱਥ ਤੁਸੀਂ ਸਭ ਦਾਤਾਂ ਦੇਵਣ ਵਾਲੜੇ, ਦੁਨੀਆਂ ਝੁਕਦੀ ਆ ਕੇ ਤੁਸਾਂ ਦੇ ਸਦਾ ਦੁਆਰੇ, ਤੇਰੇ ਦਰ ਤੇ ਆਇਆ ਖਾਲੀ ਕਦੇ ਕੋਈ ਮੁੜਿਆ ਨਾ, ਦੁਲੇ ਦੁਖੀਆਂ ਦੇ ਲਈ ਸੁਖਾਂ ਦੇ ਸਦਾ ਭੰਡਾਰੇ, ਤਰਿਆਂ ਤਰਿਆਂ ਨੂੰ ਸਿਹਤ ਮਿਲੇ ਬਿਮਾਰਾਂ ਨੂੰ, ਭੁੱਖੇ ਨੰਗੇ ਕੰਗਲੇ ਲੈ ਜਾਵਣ ਸੁਖ ਸਾਰੇ, ਸਾਨੂੰ ਤੀਨ ਲੋਕ ਦੇ ਵਾਲੀ ਦੁਨੀਆ ਕਹਿੰਦੀ ਏ, ਸੂਰਜ ਤਾਰੇ ਤੇ ਚੰਨ ਤੇਰੇ ਤੱਕਣੀ ਇਸ਼ਾਰੇ, ਮੇਰੀ ਮਨ ਅਰਜੋਈ ਮੇਰ ਕਰੀ ਪਰਮੇਸਰਾ, ਮਾਈ ਭੇਖਾਂ ਬਾਬੇ ਆਤਮ ਜੈ ਜੋ ਤਾਰੇ, ਕਰਕੇ ਮੇਰ ਵਸਾ ਦੇ ਉਜੜੀ ਦੁਨੀਆ ਦਾਸੀ ਦੀ, ਬਖਸ਼ੋ ਨੂਰ ਨੈਣਾ ਦਾ ਹੋਵਣ ਜੈ ਜੈਕਾਰੇ, ਗੋਟੀ ਲਾਲ ਖਿਡਾਵਾਂ ਜੁੜ ਜਾਏ ਸਾਂਝ ਜਹਾਨ ਨਾਲ, ਵਸਦੇ ਨਜ਼ਰੀ ਆਵਣ ਸੁੰਝੇ ਮਹਿਲ ਚੁਬਾਰੇ, ਤੇਰੇ ਹੁਕਮ ਚ ਚੱਲਦੀ ਏ ਸਦਾ ਹੀ ਕਲਮ ਵਿਧਾਤਾ ਦੀ, ਜੀਵਨ ਜੋਤ ਜਗਾ ਦੇ ਹੋ ਜਾਵਣ ਉਜਿਆਰੇ। ਮਾਤਾ ਗੰਗਾ ਆਪਣੇ ਪਤੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਕਹਿਣ ਲੱਗੀ, ਪਾਤਸ਼ਾਹ ਤੁਸੀਂ ਸ਼੍ਰੀ ਗੁਰੂ ਨਾਨਕ ਦੇਵ ਦੀ ਗੱਦੀ ਤੇ ਸੁਸ਼ੋਭਿਤ ਜੇ, ਤੇ ਸ਼੍ਰੀ ਗੁਰੂ ਨਾਨਕ ਦੇਵ ਦੀ ਉਹ ਗੱਦੀ ਹੈ ਜਿਸ ਦਰ ਦਾ ਸਵਾਲੀ ਆਇਆ ਕਦੇ ਕੋਈ ਖਾਲੀ ਨਹੀਂ ਗਿਆ, ਸੰਸਾਰ ਵਿੱਚ ਕਿਤੋਂ ਜਿਸ ਦੀ ਮੁਰਾਦ ਪੂਰੀ ਨਹੀਂ ਹੁੰਦੀ ਉਹ ਇਸ ਦਰ ਤੇ ਆਉਂਦਾ, ਇੱਥੋਂ ਮਨ ਮੰਗੀਆਂ ਮੁਰਾਦਾਂ ਪ੍ਰਾਪਤ ਕਰਕੇ ਜਾਂਦਾ ਹੈ, ਤੇ ਜਿਹੜੇ ਵਾਕਫ ਨਹੀਂ ਲੋਕ ਉਹ ਇਸ ਘਰ ਤੋਂ ਮੁਰਾਦਾਂ ਪ੍ਰਾਪਤ ਕਰ ਜਾਂਦੇ ਰਹੇ, ਤੇ ਮੇਰਾ ਤੇ ਸਾਰੀ ਦੁਨੀਆਂ ਨਾਲੋਂ ਤੁਹਾਡੇ ਨਾਲ ਨੇੜੇ ਦਾ ਸੰਬੰਧ ਆ, ਮੈਨੂੰ ਸ਼ਰੀਕ ਮਿਹਣੇ ਮਾਰਨ, ਮੇਰੇ ਤੇ ਕਿਰਪਾ ਕਰੋ, ਪੁੱਤਰ ਦੀ ਦਾਤ ਬਖਸ਼ੋ, ਮੇਰੀ ਦੁਨੀਆਂ ਨਾਲ ਸਾਂਝ ਬਣੇ ਤੇ ਮੈਨੂੰ ਸ਼ਰੀਕ ਮਿਹਣੇ ਨਾ ਮਾਰਨ। ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਗੰਗਾ ਇੱਕ ਗੱਲ ਤੇ ਤੇਰੀ ਸੱਚੀ ਹੈ, ਭਾਈ ਸ਼੍ਰੀ ਗੁਰੂ ਨਾਨਕ ਦੇਵ ਦੇ ਦਰ ਦਾ ਸਵਾਲੀ ਕਦੇ ਕੋਈ ਖਾਲੀ ਨਹੀਂ ਗਿਆ, ਪਰ ਜਿਹੜੀ ਤੂੰ ਦੁਨਿਆਵੀ ਸਾਂਝ ਜਣਾਉਂਦੀ ਆ ਨਾ, ਭਾਈ ਸਾਰੀ ਦੁਨੀਆਂ ਨਾਲੋਂ ਮੇਰੀ ਸਾਂਝ ਤੁਹਾਡੇ ਨਾਲ ਜ਼ਿਆਦਾ ਹੈ, ਇੱਥੇ ਦੁਨਿਆਵੀ ਸਾਂਝ ਦੀ ਕਦਰ ਕੋਈ ਨਹੀਂ, ਜੇ ਦੁਨਿਆਵੀ ਸਾਂਝ ਦੀ ਕਦਰ ਹੁੰਦੀ ਤੇ ਸ਼੍ਰੀ ਗੁਰੂ ਨਾਨਕ ਦੇਵ ਦੇ ਦੋਵੇਂ ਪੁੱਤਰ ਖਾਲੀ ਕਿਉਂ ਬਹਿ ਰਹੇ ਨੇ, ਲੈਣਾ ਉਹਨਾਂ ਦਾ ਕੀ ਲੱਗਦਾ ਸੀ, ਨਾ ਦੂਰੋਂ ਨਾ ਨੇੜਿਓਂ ਨਾ ਅੰਗੋਂ ਨਾ ਸਾਕੋਂ, ਉਹ ਸੇਵਾ ਕਰਕੇ ਗੁਰਿਆਈ ਗੱਦੀ ਲੈ ਗਿਆ। ਇਸੇ ਤਰ੍ਹਾਂ ਹੀ ਲੈਣੇ ਦੇ ਸ਼੍ਰੀ ਗੁਰੂ ਅੰਗਦ ਦੇਵ ਦੇ ਦੋਵੇਂ ਪੁੱਤਰ ਖਾਲੀ ਰਹਿ ਗਏ, ਉਹਨਾਂ ਨੂੰ ਕੋਈ ਪ੍ਰਾਪਤੀ ਨਹੀਂ ਹੋਈ, ਤੇ ਬਿਰਧ ਅਮਰਦਾਸ ਉਹ ਸੇਵਾ ਕਰਕੇ ਗੁਰਿਆਈ ਲੈ ਗਿਆ।
ਇੱਥੇ ਸੇਵਾ ਦੀ ਕਦਰ ਹੈ, ਇੱਥੋਂ ਜਿਹਨੂੰ ਮੁਰਾਦ ਮਿਲੀ ਹੈ ਸੇਵਾ ਨਾਲ ਮਿਲੀ ਹੈ। ਮਹਾਰਾਜ ਮੈਂ ਕਦੋਂ ਸੇਵਾ ਤੋਂ ਨਾ ਕੀਤੀ ਹੈ, ਜਿਹੜੀ ਹੁਕਮ ਕਰੋ ਸੇਵਾ ਮੈਂ ਕਰਨ ਨੂੰ ਤਿਆਰ ਹਾਂ। ਸਾਹਿਬ ਕਹਿੰਦੇ ਨੇ ਗੰਗਾ ਸੇਵਾ ਫੜਦੀ ਹੈ ਸਹਿਜ ਨਾਲ, ਤੇਰਾ ਮਨ ਬੜਾ ਕਾਲਾ ਜਿਹਾ ਜਾਪਦਾ ਤੇ ਤੂੰ ਇਸ ਕਿਸੇ ਘਰ ਦੇ ਸੇਵਕ ਕੋਲੋਂ ਆਸ਼ੀਰਵਾਦ ਲੈ ਲੈ, ਉਸ ਨਾਲ ਛੇਤੀ ਕੰਮ ਹੋ ਜਾਏਗਾ। ਕਹਿੰਦੀ ਆ ਜੀ ਮੈਨੂੰ ਕੀ ਪਤਾ ਹੈ ਕਿਹਦੀ ਸੇਵਾ ਇਸ ਘਰ ਚ ਪਰਵਾਣ ਆ, ਤੁਸੀਂ ਇਸ਼ਾਰਾ ਕਰ ਦਿਓ ਤੇ ਮੈਂ ਉਹਦੇ ਕੋਲੋਂ ਆਸ਼ੀਰਵਾਦ ਲੈ ਲਾਂਗੀ। ਸਾਡੇ ਘਰ ਦਾ ਸੇਵਕ ਤੇ ਮੈਨੂੰ ਆਸ਼ੀਰਵਾਦ ਨਾ ਦੇਗਾ, ਇਹ ਤਾਂ ਸਗੋਂ ਸੌਖੀ ਆ ਗੱਲ। ਗੰਗਾ ਦੀ ਸੁਣ ਦੀਨਤਾ ਸਤਿਗੁਰ ਕਰਨ ਬਖਾਨ, ਕਹਿੰਦੇ ਬਾਬਾ ਬੁੱਢਾ ਬੀੜ ਵਿੱਚ ਦੇਵੇਗਾ ਵਰਦਾਨ, ਦੇਵੇਗਾ ਵਰਦਾਨ ਉਹ ਦੀ ਸ਼ਰਨ ਤਕਾਲਾ, ਸੇਵਾ ਕਰਕੇ ਸਾਧ ਦੀ ਮੰਗੇ ਫਲ ਪਾਲਾ, ਰਸਨਾ ਤੇ ਰੱਬ ਵਸਦਾ ਜਦ ਬੋਲਣ ਚੰਗਾ, ਚਾਰ ਪਦਾਰਥ ਸਾਧ ਦੀ ਸੇਵਾ ਵਿੱਚ ਗੰਗਾ। ਗੰਗਾ ਬੀੜ ਵਿੱਚ ਬਾਬਾ ਬੁੱਢਾ ਬਜ਼ੁਰਗ ਬੈਠਾ ਈ, ਉਹਦੇ ਕੋਲੋਂ ਆਸ਼ੀਰਵਾਦ ਲੈ ਲੈ। ਇਹ ਹੁਣ ਗੰਗਾ ਦਾ ਮਨ ਜਾਣਦਾ ਭਈ ਬਾਬੇ ਬੁੱਢੇ ਦੀ ਬਜ਼ੁਰਗੀ ਤੇ ਜਾਂ ਉਹਦੀ ਸੇਵਾ ਤੇ ਉਹਦੀ ਕੋਈ ਸ਼ਰਧਾ ਹੈਗੀ ਹੈ ਕਿ ਨਹੀਂ, ਪਰ ਸ੍ਰੀ ਗੁਰੂ ਅਰਜਨ ਦੇਵ ਦੇ ਬਚਨ ਤੇ ਸ਼ਰਧਾ ਤੇ ਹੈਗੀ ਹਨ। ਇਹਨੇ ਸ਼ਹਿਰ ਚ ਡੌਂਡੀ ਪਟਾ ਦਿੱਤੀ ਭਾਈ ਮੈਨੂੰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮੇਰੇ ਤੇ ਪ੍ਰਸੰਨ ਹੋਇਆ, ਮੈਂ ਪੁੱਤਰ ਦਾ ਵਰਦਾਨ ਲੈਣ ਚੱਲੀ ਆ, ਆਹ ਜਿਹਨਾਂ ਨੂੰ ਔਲਾਦ ਦੀ ਲੋੜ ਹੈ ਮੇਰਾ ਸਾਥ ਦਿਓ। ਇਹਨੇ 36 ਪ੍ਰਕਾਰ ਦੇ ਪਦਾਰਥ ਤਿਆਰ ਕਰਾਏ ਤੇ ਸਮਾਂ ਹੁੰਦਾ ਅੱਜ ਦਾ ਸੰਤ ਜੀ ਅੱਜ ਦਾ ਹੁੰਦਾ ਤੇ ਮਾਤਾ ਗੰਗਾ 50 ਲੱਖ ਦੀ ਕਾਰ ਤੇ ਨਾ ਬਹਿ ਕੇ ਜਾਂਦੀ, ਪਰ ਉਦੋਂ ਕਾਰਾਂ ਹੈ ਨਹੀਂ ਸਨ, ਉਦੋਂ ਸਨ ਸਵਾਰੀਆਂ ਵਾਸਤੇ ਚੰਗੀਆਂ ਚੰਗੀਆਂ ਘਰਾਂ ਵਿੱਚ ਰੱਥ, ਤੇ ਰੱਥ ਬੜੇ ਬੜੇ ਕੀਮਤੀ ਸੀ। ਜਿਹੜਾ ਰੱਥ ਮਾਤਾ ਗੰਗਾ ਨੇ ਤਿਆਰ ਕੀਤਾ, ਜੇ ਪੜੀਏ ਇਤਿਹਾਸ ਤੇ ਸੂਰਜ ਪ੍ਰਕਾਸ਼ ਦਾ ਸਾਰਾ ਸਫਾਈ ਲਿਖਿਆ ਹੋਇਆ ਉਸ ਰੱਥ ਦੀ ਸਿਫਤ ਵਿੱਚ ਵੀ ਉਹ ਕਿੱਡਾ ਵਧੀਆ ਸੀ, ਕੀ ਪਤਾ ਅੱਜ ਦੀ ਕਾਰ ਨਾਲੋਂ ਵੀ ਮਹਿੰਗਾ ਹੋਵੇ। ਉਹਦੀਆਂ ਝਾਲਰਾਂ ਹੀਰਿਆਂ ਤੇ ਮੋਤੀਆਂ ਦੀਆਂ ਜਿਹੜੀ ਕਢਾਈ ਸੀ ਉਹ ਸੂਰਜ ਦੀ ਰਿਸ਼ਮਾਂ ਨੂੰ ਮਾਤ ਪਾਉਂਦੀਆਂ ਸਨ। ਉਹ ਰੱਥ ਤਿਆਰ ਕੀਤਾ ਸ਼ਹਿਰ ਦੀ ਜਨਤਾ ਲਈ ਤੇ ਮਾਤਾ ਗੰਗਾ ਬੀੜ ਵਿੱਚ ਕਿਵੇਂ ਜਾਂਦੀ ਹੈ ਤੇ ਵਰ ਕੇ ਹੋ ਜਾ ਮਿਲਦਾ ਅਗਲੀ ਕਵਿਤਾ ਚ ਸਰਵਣ ਕਰ। ਪੰਜਵੇਂ ਗੁਰੂ ਦੀ ਬਾਣੀ ਸੁਖਦਾਈਏ, ਸੁਣ ਕੇ ਦੇ ਖੁਸ਼ੀ ਗੰਗਾ ਨੇ ਮਨਾਈਏ, ਆਏ ਦਿਲੀ ਰਮਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਖੁਸ਼ੀ ਖੁਸ਼ੀ ਲੱਗੀ ਕਰਨ ਤਿਆਰੀਆਂ ਸ਼ਹਿਰ ਦੀਆਂ ਨਾਰਸਾਂ ਦਵਾਈਆਂ ਸਾਰੀਆਂ, ਲੱਗੀ ਆਖ ਕੇ ਸੁਣਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਆਓ ਜਿੰਨੇ ਸੁੱਤੇ ਭਾਗਾਂ ਨੂੰ ਜਗਾਉਣਾ ਏ, ਆਓ ਜਿੰਨੇ ਗੋਦੀ ਲਾਲਾਂ ਨੂੰ ਖਿਡਾਉਣਾ ਏ, ਸਤਿਗੁਰੂ ਅੱਜ ਮਿਹਰਬਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਚੰਗੇ ਹਲਵਾਈ ਘਰ ਬੋਲਵਾਏ ਕੇ ਨਾਨਾ ਪ੍ਰਕਾਰ ਭੋਜਨ ਬਣਾਏ ਕੇ, ਮਠਿਆਈਆਂ ਕਈ ਪਕਵਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਜਰੀਦਾਰ ਸੁੰਦਰ ਪੁਸ਼ਾਕ ਪਾਉਂਦੀ ਨਗਾ ਜੜੇ ਭੂਸ਼ਣ ਸ਼ਿੰਗਾਰ ਲਾਉਂਦੀ, ਵਾਸਤੇ ਲੈ ਕੀਮਤੀ ਸਮਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਤਿਆਰ ਨਾਲ ਦਾਸ ਦਾਸੀਆਂ ਸ਼ਹਿਰ ਦੀਆਂ ਹੋਰ ਸੰਗਤਾਂ ਵੀ ਖਾਸੀਆਂ, ਸਵਾਰ ਹੋ ਕਰੇ ਪਿਆਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਪਿੱਛੇ ਪੈਦਾ ਆਉਂਦਾ ਕਾਫਲੇ ਦਾ ਸ਼ੋਰਿਆ ਬਲਦਾ ਹਮੇਲਾ ਪਾਈ ਕਨ ਕੋਰਿਆ, ਕਰੋ ਤੇ ਚੌੜੀਆਂ ਸਮਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਬੀੜ ਦੇ ਨਜ਼ੀਕ ਚੱਲ ਕੇ ਡਿਆਵਦੇ ਉੱਠ ਕੇ ਤੇ ਬਾਬਾ ਬੁੱਢਾ ਜੀ ਤਕਾਮਦੇ, ਪੁੱਛਦੇ ਸਿੱਖਾਂ ਨੂੰ ਕੈਸਾ ਕੰਮ ਸਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਸਿੱਖ ਕਹਿੰਦੇ ਆਵਦੇ ਗੁਰੂ ਕੇ ਮੈਲਿਆ ਦਾਸ ਦਾਸੀਆਂ ਤੇ ਸੰਗਤਾਂ ਵੀ ਗੈ ਲਿਆ, ਨਾ ਚੱਲ ਸਨਮਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਬਾਬਾ ਬੁੱਢਾ ਬੋਲਦਾ ਬਚਨ ਨਿਦਰੇ ਭਾਜੜਾ ਲੈ ਚੱਲ ਪੈ ਗੁਰੂ ਕੇ ਕਿਧਰੇ, ਨਾਲੇ ਪਤਾ ਕੀ ਆ ਗਿਆ ਤੂਫਾਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ, ਜੋਨ ਸਿੰਘਾ ਬੀੜ ਵਿੱਚ ਪਹੁੰਚ ਜਾਂਦੀ ਨਾਨਾ ਪ੍ਰਕਾਰ ਭੇਟਾ ਹੈ ਟਕਾਉਂਦੀ, ਪਾਵਣਾ ਵੀ ਕਰ ਦੀ ਬਿਆਨਿਆ ਜੀ ਕਰ ਦੀ ਬਿਆਨਿਆ ਗੰਗਾ ਮਾਤਾ ਹੋਈ ਬੀੜ ਨੂੰ ਰਵਾਨਿਆ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ
दस मील ते दखन दे पासे बाबे दी बीड़ आ जिथे हुण बड़ा वड्डा गुरुद्वारा बनिया होया। इथे बाबे दा डेरा सी, रथ लैके ते इधर नूं आई, बलदां दियां खुरां नाल, रथ दियां पहियां नाल, जनता दियां पैरां नाल गरदा उड्डिया, आकाश नूं चढ़िया। आकाश धुंधला हो गया, रथ आया बीड़ दे नेड़े, बीड़ दे नेड़े रथ आया। बाबा बुढ़ा जी ने आकाश वल वेख्या, आकाश गहरा जिहा वेख्या, सूरज दी रोशनी मात पै गई। आंदे ने गुरमुखो प्यारिओ, नाल दियां सिखा सेवकां नूं पुछिया, भई अमृतसर दे राह वल अज कहदा रौला गौला है? बाबा जी तुहानूं नहीं पता, श्री गुरु अर्जन देव जी दे महल माता गंगा जी ओ बीड़ विच दर्शन देण अज आए ने। तुहानी तो सगो बहुत ही खुशी होनी चाहीदी है, उन्हें तुहाडे चरणां च आके कोई अर्ज करनी है? ते नहीं भी अणजाण पुणे नाल पुछदा सी, पुछदा जाण के सी, पता इहनूं वी सी भई माता गंगा आउंदी है, ते वी पता सी भी आउंदी किस काम आ। फिर एक बार आकाश वल वेख्या, कहिंदा इन्ना रौला गौला कल्ली माता गंगा दा ही है, मैनू ते इउं जापदा है जिवें गुरु क्या नूं अमृतसरों भाजड़ां पै गईआं हुंदीआं। ते गुरु घर दे हुण श्रद्धालु बैठे होए कोल, ते गुरु क्या नूं फिर कोई फिक्का शब्द बोले भावें सच ही आखे। श्रद्धालु ते संत जी फिक्की गल ओ नहीं सींदे, सच्ची भी जेड़े रोज सेवा करन वाले सी उन्हां बड़े बोल कबोल बाबा जी नूं बोले। ओ इतिहास वखरा है भी उन्हां बोला कबोलियां दे उन्हां नूं सजा की मिली, लेकिन बाबा जी चुप कर रहे सुन के। माता गंगा दे दिल च मना, भावे पूज नहीं गया संगत दा, साडे घर दा ते सेवक ही जाना। एक सेवक नूं खुश कर लेना मालक लई किन्ना सौखा है। गुरबाणी विच इक पाठ आउंदा है, जां कहो मुखो सेवक इहां बैसिया सुख नानक अंत ना जाना। सेवक ते सुखां दी आदी नहीं रह जांदी जदों मालक खुश होके कुआल है। इहदे दिल च मना बीड़ च जावांगी, बाबे दे डेरे दे सामने मेरा रथ जाएगा, ओनू पता लगेगा भी पूजनीक माता गंगा आई है, मेरे सत्कार वजो उठ के खड़ा होएगा, आके मेरे चरणा ते नमस्कार करेगा। ओ कहेगा धन पा गया माता जी, तुसा दर्शन दिते है, कोई सेवा दसो। ते उदो कह देंगी बाबा जी वरदान दियो। औखी कड़ी गल आ, वरदान मैं बड़ा सौखा लाउणा है। ए मन लैके आई है, आ गई बीड़ च, डेरे दे सामने आ गई, रथ तो उतरी, तेनू पता लगा भी अगले पासे भी पता लग गया मेरे आउण दा, पर जेड़ी चाह सी ओह पूरी नहीं होई। इन्हें दास दासियां नूं भेटा चुकाई, अगे गई ते बाबा जी अगे चौंकड़ा लाई बैठे ने, परमेश्वर नाल जुड़े बैठे आ नेत्र बंद करके। माता गंगा ने भेटा तरी, माता गंगा ने नमस्कार कीती, ते बुजुर्गां नेत्र फेर भी नहीं खोले। ते माड़ा संत जी तकड़े दा सत्कार ना करे, ते फिर कबीर साहब कहिंदा है जाओ निर्धन शरदन के जाए, दिया आदर आगे बैठा पीठ भराए, जाओ शरदन निर्धन के जाए दिया आदर ले जा बुलाए। ए दुनियावी रिवाज है भाई, माड़ा तकड़े दे घर जावे ते उहदा दिल करे अगों बोले, ते ना दिल करे ते ना बोले, उहनूं शक पै जांदा भी कुछ मंगण आया होणा है। नौकर नूं आख देना जा उहनूं आ कर नहीं, ते जद तकड़ा माड़े दे जाए फिर उहनूं थां नहीं लभदी भी इहनूं बिठावां किथे। इह तां उल्टी गल आ ना भाई, बाबे बुढ़े ने माता गंगा नूं जी आया नहीं आखिया, ते गुस्सा आ जांदा संत जी तकड़े नूं माड़ा ना आदर करे ते। माता गंगा नूं गुस्सा ते आया, पर पिछों हुक्म श्री गुरु अर्जन देव दा सी ना, श्री गुरु अर्जन देव दा हुक्म आंदा की पता चुप चपाती मुड़ जांदी। इहनूं अर्ज करनी पई पर निम्रता नाल नहीं, पहलां ते अंदर गुस्सा आया, जदों गुस्सा आवे हथ करड़े हो जांदे आ, चरण घुट्टे दब के बाबा जी। बाबे आरा नेत्र खोले, आहा माता जी तुसां दर्शन दित्ते आ, बड़ी कृपा कीती, मेरे लई कोई सेवा है ते हुक्म करो। बाबा जी मैनू सतगुरां भेजिया है, ते तुहाडे कोलों एक गल खुआउण आई आ,
ਤੁਸੀਂ ਇਹ ਕਹਿ ਦਿਓ ਗੰਗਾ ਸ੍ਰੀ ਗੁਰੂ ਨਾਨਕ ਦੇਵ ਦੇ ਘਰ ਵਿੱਚੋਂ ਤੈਨੂੰ ਪੁੱਤਰ ਦੀ ਪ੍ਰਾਪਤੀ ਹੋਏਗੀ। ਆਹ ਗੱਲ ਖਵਾਉਣ ਆਈ ਆ ਸਤਿਗੁਰਾਂ ਦੇ ਹੁਕਮ ਨਾਲ। ਬਾਬੇ ਬੁੱਢੇ ਜੀ ਕਹਾ ਸੁਣ ਭੋਲੀ ਮਾਈ, ਉਸ ਘਰ ਵਿੱਚ ਸਭ ਬਰਕਤਾਂ ਜਿੱਥੋਂ ਤੂੰ ਆਈ। ਮੈਂ ਅਧਵਾ ਅਧਨਾ ਸੇਵਕ ਉਸਦਾ ਨਹੀਂ ਕੋਈ ਚਿਤਰਾਈ, ਸ਼ੇਸ਼ ਮਹੇਸ਼ ਨਹੀਂ ਜਾਣਦੇ ਉਸ ਦੀ ਵਡਿਆਈ। ਉਹ ਦਾਤਾ ਸਭ ਵਸਦਾ ਆ ਚੁਕੇ ਲੁਕਾਈ, ਕਿਉਂ ਨਾਲ ਭੁਲੇਖੇ ਭੋਲ ਜੇ ਤੂੰ ਭਾਜੜ ਜਾਈ। ਮਾਤਾ ਤੂੰ ਤੇ ਐਂ ਤੁਰ ਪਈ ਹੈ ਜਿਵੇਂ ਭਾਜੜਾਂ ਪੈ ਗਈਆਂ ਹੁੰਦੀਆਂ, ਤੈਨੂੰ ਭੁਲੇਖਾ ਲੱਗਾ। ਸਮੁੰਦਰ ਛੱਡ ਕੇ ਛੱਪੜੀਆਂ ਵਿੱਚੋਂ ਕੋਈ ਹੀਰੇ ਮੋਤੀ ਲੱਭਦਾ ਫਿਰੇ ਤੇ ਲੱਭ ਪੈਣੇ। ਮੈਂ ਜੇ ਆਸ਼ੀਰਵਾਦ ਦੇਣ ਜੋਗਾ ਵਾ ਤੇ ਮੈਂ ਵੀ ਕਿਤੇ ਗੱਦੀ ਲਾ ਕੇ ਬੈਠਾ ਵਾ। ਬੁਢੇਪੇ ਦੀ ਉਮਰ ਆ ਮੇਰੀ, ਮੱਤ ਮਾਰੀ ਮੈਂ ਕਾ ਖੋਦਾ ਫਿਰਾਂ ਵੀਰ ਚ। ਮੈਂ ਆਸ਼ੀਰਵਾਦ ਨੀ ਦੇਣ ਜੋਗਾ, ਆਸ਼ੀਰਵਾਦ ਉੱਥੇ ਹੀ ਮਿਲਦੀ ਹੈ ਜਿੱਥੇ ਤੂੰ ਆ ਗਈ ਆ। ਤੈਨੂੰ ਟਪੜਾ ਲੱਗਾ, ਭੁਲੇਖਾ ਲੱਗਾ। ਗੱਲ ਤੇ ਸੱਚੀ, ਚੱਲ ਆਸ਼ੀਰਵਾਦ ਨੀ ਦੇਣ ਜੋਗਾ, ਥੋੜਾ ਜਿਹਾ ਮਨ ਟਕਾ ਚਾਹਿਆ ਵੀ ਬੁੱਢੇ ਨੇ ਸੱਚ ਤੇ ਬੋਲਿਆ। ਨਹੀਂ ਤਾਂ ਸੰਤ ਜੀ ਬੜੇ ਬੜੇ ਪਖੰਡ ਸਾਧ ਕਰਦੇ ਜੇ। ਐਵੇਂ ਹੀ ਆਖੀ ਜਾਣਾ ਫਲਾਣੇ ਥਾਂ ਮੈਂ ਅਰਦਾਸਾ ਕੀਤਾ ਸੀ ਤਾਂ ਪੁੱਤਰ ਹੋਇਆ। ਸੋ ਬੇਨਤੀ ਕਰ ਰਿਹਾ ਸਾਂ, ਇੰਨਾ ਕੁ ਮਨ ਟਕਾ ਚ ਆ ਗਿਆ, ਕਹਿੰਦੀ ਹੈ ਸਤਿਗੁਰਾਂ ਨੂੰ ਚੱਲ ਗਿਆ ਨੀ ਵਾਲਸਾ ਨਾ ਕਰੋ। ਵਾਪਸ ਆਈ ਸ੍ਰੀ ਗੁਰੂ ਅਰਜਨ ਦੇਵ ਦੇ ਸਾਹਮਣੇ ਆਈ, ਕਹਿੰਦੇ ਨੇ ਗੰਗਾ ਤੂੰ ਉੱਥੋਂ ਬੜੀ ਖੁਸ਼ੀ ਖੁਸ਼ੀ ਆਉਣਾ ਸੀ, ਤੇਰਾ ਚਿਹਰਾ ਅੱਗੇ ਨਾਲੋਂ ਵੀ ਉਦਾਸ ਹੈ, ਇਹਦਾ ਕਾਰਨ ਕੀ ਹੈ? ਤੇ ਕਾਰਨ ਦੱਸਦੀ ਆ ਜੀ, ਉੱਥੋਂ ਵਰਦਾਨ ਕਿਹੋ ਜਿਹਾ ਮਿਲਿਆ, ਸੁਣੋ ਇਸ ਕਰ। ਸੁਣ ਟੁੱਟ ਗਏ ਹਰਾਸ ਚੇਤਾ ਹੋ ਗਿਆ ਨਰਾਸ, ਆਈ ਸਤਿਗੁਰਾਂ ਪਾਸ ਕਰ ਦੀ ਪੁਕਾਰ ਨੂੰ, ਪਾਓ ਨਾ ਸੁਆਮੀ ਜੀ ਭੁਲੇਖੇ ਨਾਰ ਨੂੰ। ਪੁੱਛਦੇ ਨੇ ਜਾਣੀ ਜਾਣ ਗੰਗਾ ਸੱਚ ਦੇ ਬਿਆਨ, ਮਿਲਿਆ ਕੀ ਬੋਰ ਦਾਣ ਬੋਤੋ ਲਾਣਾ ਚਾਹੀਦਾ, ਸਾਧ ਦੀ ਸ਼ਰਣਾ ਹੋ ਨਾ ਮਾਣੇ ਜਾਈਦਾ। ਤੁਸੀਂ ਜਾਣੀ ਜਾਣ ਆਪ ਮੈਂ ਕੀ ਕਰਨ ਅਲਾਪ, ਮੈਨੂੰ ਮੇਰੇ ਆਸਰਾਪ ਜਾਣਦੇ ਹੋ ਸਾਰ ਨੂੰ, ਪਾਓ ਨਾ ਸੁਆਮੀ ਜੀ ਭੁਲੇਖੇ ਨਾਰ ਨੂੰ। ਬੈਸਾ ਕਿਹੜੇ ਟੰਗ ਨਾਲ ਦੱਸ ਖੋਲ ਕੇ ਹਵਾਲ, ਕਿਉਂ ਲਟ ਗਈਏ ਚਾਲ ਭੇਦ ਨਹੀਂ ਛਪਾਈਦਾ, ਸਾਧ ਦੀ ਸ਼ਰਣਾ ਹੋ ਨਾ ਮਾਣੇ ਜਾਈਦਾ। ਰੱਥ ਲੱਦ ਪਕਵਾਨ ਪੇਟਾ ਕੀਮਤੀ ਸਮਾਨ, ਲੈ ਕੇ ਕੀਤਾ ਸਨਮਾਨ ਦਾਸੀਆਂ ਦੀ ਡਾਰ ਨੂੰ, ਪਾਓ ਨਾ ਸੁਆਮੀ ਜੀ ਭੁਲੇਖੇ ਨਾਰ ਨੂੰ। ਗਲਤੀ ਤੂੰ ਕਰੀ ਗੱਲ ਤੁਝ ਤੋਂ ਨੀ ਸਰੀ, ਪ੍ਰਭ ਤਾਈ ਨਹੀਂ ਉਹ ਜਰੀ ਕੀਤਾ ਠਾਠ ਸ਼ਾਹੀਦਾ, ਸਾਧ ਦੀ ਸ਼ਰਣਾ ਹੋ ਨਾ ਮਾਣੇ ਜਾਈਦਾ। ਦਾਤਾ ਤੁਸਾਂ ਦਾ ਉਦਾਸ ਭਲਾਓ ਉਸਦੇ ਕੀ ਪਾਸ, ਪੂਰੀ ਕਰੋ ਆ ਪਿਆਸ ਖੋਲ ਕੇ ਭੰਡਾਰ ਨੂੰ, ਪਾਓ ਨਾ ਸੁਆਮੀ ਜੀ ਭੁਲੇਖੇ ਨਾਰ ਨੂੰ। ਕਾਨੂੰ ਕਰੇ ਅਪਮਾਨ ਸਾਧੂ ਰੱਬ ਦੇ ਸਮਾਨ, ਮਨ ਲੈਂਦਾ ਭਗਵਾਨ ਬੋਲਿਆ ਸਚਾਈਦਾ ਜੀ ਬੋਲਿਆ ਸਚਾਈਦਾ, ਸਾਧ ਦੀ ਸ਼ਰਣਾ ਹੋ ਨਾ ਮਾਣੇ ਜਾਈਦਾ। ਬਾਸੀ ਤੁਸਾਂ ਦੀ ਕਹਾਵਾਂ ਚੋਲੀ ਸੇਵਕ ਦੇ ਡਾਵਾਂ, ਮੰਗਦੀ ਵੀ ਸ਼ਰਮਾਵਾਂ ਕੰਗਲੇ ਨਕਾਰ ਨੂੰ, ਪਾਓ ਨਾ ਸੁਆਮੀ ਜੀ ਭੁਲੇਖੇ ਨਾਰ ਨੂੰ। ਐਵੇਂ ਪਾਣਾ ਗੰਗਾ ਸ਼ੋਰ ਮੇਰੀ ਉਹਦੇ ਹੱਥ ਡੋਰ, ਬਿਨਾਂ ਉਸ ਦੇ ਨਾ ਹੋਰ ਹੈ ਪਿਆਰਾ ਮਾਹੀਦਾ, ਸਾਧ ਦੀ ਸ਼ਰਣਾ ਹੋ ਨਾ ਮਾਣੇ ਜਾਈਦਾ। ਪਤੀ ਜੀ ਮੈਂ ਜਾਣ ਮੇਰੀ ਭੁੱਲ ਨਾ ਪਛਾਣ, ਕਿਵੇਂ ਕਰਾਂ ਸਨਮਾਨ ਕਹਿ ਦਿਓ ਗਵਾਰ ਨੂੰ, ਪਾਓ ਨਾ ਸਵਾਮੀ ਜੀ ਭੁਲੇਖੇ ਨਾਰ ਨੂੰ। ਮਿੱਸਾ ਪੀਸ ਕੇ ਪਕਾ ਲੈ ਲੱਸੀ ਗੰਡੇ ਸਿਰ ਚਾਲੈ, ਨੰਗੇ ਪੈਰੀ ਚਾਲੇ ਪਾਲੇ, ਇਸ ਤਰ੍ਹਾਂ ਜਾਈਦਾ ਜੀ ਇਸ ਤਰ੍ਹਾਂ ਜਾਈਦਾ, ਸਾਧ ਦੀ ਸ਼ਰਨ ਹੋ ਨਾ ਮਾਣੇ ਜਾਈਦਾ। ਮਹਾਰਾਜ ਜੀ ਸਿਆਣੇ ਬਿਆਣੇ ਹੋ ਕੇ ਸਾਰੀ ਗੱਲ ਜਾਣਦੇ ਬੁਝਦੇ ਹੋਏ ਮੈਥੋਂ ਜਾਣ ਕੇ ਪੁੱਛਦੇ ਹੋ ਨਾ, ਦੱਸੋ ਵਰਦਾਨ ਦੇਣ ਜੋਗਾ ਜਿੱਥੇ ਮੈਨੂੰ ਘੱਲ ਦਿੱਤਾ ਜੇ? ਸਾਰੀ ਦਿਹਾੜੀ ਪੀੜ ਚ ਕਾ ਖੋਦਦਾ ਫਿਰਦਾ ਤੇ ਸੱਤਰਾ ਬੱਤਰਾ, ਉਹਦੀ ਤੇ ਬੁੱਧੀ ਵੀ ਅਸਤ ਵਿਅਸਤ ਆ, ਉਹਨੂੰ ਇਹ ਨੀ ਪਤਾ ਵੀ ਕਿਹੋ ਜਿਹਾ ਬੰਦਾ ਆਇਆ ਤੇ ਉਹਦਾ ਸਤਿਕਾਰ ਕਿੱਦਾਂ ਦਾ ਕਰਨਾ। ਚਲੋ ਜੇ ਵਰਦਾਨ ਨੀ ਦੇਣ ਜੋਗਾ ਤੇ ਇੰਨਾ ਹੀ ਸੋਚਦਾ ਵੀ ਸ੍ਰੀ ਗੁਰੂ ਅਰਜਨ ਦੇਵ ਦੇ ਘਰੋਂ ਗੰਗਾ ਆਈ ਆ, ਇਹਨੂੰ ਜੀ ਆਇਆ ਤੇ ਆਖਾਂ।
ਵਾਂਦਾ ਗੰਗਾ ਤੂੰ ਤੇ ਐਂ ਤੁਰ ਪਈ ਜਿਵੇਂ ਭਾਜਣਾ ਪੈ ਗਈਆਂ ਹੁੰਦੀਆਂ, ਉਹਨੂੰ ਤੇ ਬੋਲਣ ਦੀ ਵੀ ਅਕਲ ਨਹੀਂ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਗੰਗਾ ਸਾਡੀ ਸ਼ਾਨ ਦੇ ਖਿਲਾਫ ਹੋਰ ਨਾ ਕੋਈ ਗੱਲ ਕਰੀ, ਬਸ ਕਰ ਜਾ। ਹੁਣ ਅੱਗੇ ਉੱਥੋਂ ਸਰਾਫ ਲੈ ਕੇ ਆਈ ਹੈ, ਹੁਣ ਮੇਰੇ ਕੋਲ ਉਹਨਾਂ ਕੋਈ ਇਹੋ ਜਿਹੀ ਗੱਲ ਸੁਣਨੀ ਜਿਹਦੀ ਤੈਨੂੰ ਸਜ਼ਾ ਭੋਗਣੀ ਪੈ। ਤੇਰੇ ਜਾਣ ਚ ਕੋਈ ਕਸਰ ਰਹਿ ਗਈ ਹੈ, ਜਾਣ ਚ ਕਸਰ ਰਹਿ ਗਈ। ਕਹਿੰਦੀ ਹੈ ਜੀ, ਮੈਂ 36 ਪ੍ਰਕਾਰ ਦੇ ਪਦਾਰਥ ਲੈ ਕੇ ਗਈ, ਸ਼ਹਿਰ ਦੀ ਜਨਤਾ ਲੈ ਕੇ ਗਈ ਉਹਦੇ ਸਤਿਕਾਰ ਵਾਸਤੇ, ਤੇ ਉਹਨੇ ਵਿਚਾਰੇ ਨੇ ਕਦੇ ਪਦਾਰਥ ਵੇਖੇ ਹੀ ਹੋਣ ਤੇ ਕਦਰ ਹੋਵੇ ਨਾ ਪਦਾਰਥਾਂ ਦੀ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਗੰਗਾ ਤੂੰ ਨਾਲ ਇਹ ਵੀ ਤੇ ਲੈ ਕੇ ਗਈਆਂ ਦਾ ਵੀ ਅਸੀਂ ਦੁਨੀਆਂ ਦੇ ਪੂਜਨੀਕ ਹਾਂ, ਸਾਡਾ ਦਰਜਾ ਬੜਾ ਉੱਚਾ ਹੈ, ਸਾਡੇ ਘਰ ਤੋਂ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਅਸੀਂ ਦਾਤੇ ਲੋਕਾਂ ਦੇ, ਤੇ ਕਦੇ ਦਾਤੇ ਨੂੰ ਵੀ ਖੈਰ ਪਿਆ? ਜਦੋਂ ਮੰਗਤਾ ਬਣ ਕੇ ਸਵਾਲ ਕਰੇਗਾ ਖੈਰ ਸੰਤ ਜੀ, ਉਦੋਂ ਪਏਗਾ, ਦਾਤਿਆਂ ਨੂੰ ਨੀ ਖੈਰ ਪੀਂਦਾ। ਤੂੰ ਦਾਤੀ ਬਣ ਕੇ ਗਈ ਹੈ, ਹੰਕਾਰ ਦੀ ਪੰਡ ਸਿਰ ਤੇ ਚੁੱਕ ਕੇ ਗਈ ਹੈ, ਤੇ ਹੰਕਾਰ ਦੀ ਤਾਂ ਕੁਦਰਤ ਵੱਲੋਂ ਡਿਊਟੀ ਇਹ ਹੈ ਵੀ ਉਹ ਨੇਕੀ ਵੱਲ ਇਨਸਾਨ ਦੀ ਪਿੱਠ ਕਰ ਦਿੰਦਾ ਤੇ ਬਦੀਆਂ ਵੱਲ ਮੂੰਹ। ਹੰਕਾਰੀ ਪੁਰਸ਼ ਤੇ ਅਗਲਾ ਭਾਵੇਂ ਕੁਝ ਗੁਆਬ ਹੈ, ਉਹਨੇ ਹੋਰ ਕੀ ਖੱਟਣਾ। ਤੇਰੇ ਜਾਣ ਚ ਗਲਤੀ ਰਹਿ ਗਈ ਹੈ, ਤੈਨੂੰ ਪਤਾ ਨੀ ਸਾਧ ਦੀ ਛੜਨ ਕਿਵੇਂ ਜਾਈਦਾ, ਤੇ ਥੋੜਾ ਜਿਹਾ ਮਨ ਕੰਬਿਆ। ਕਹਿੰਦੀ ਹੈ ਜੀ, ਗਲਤੀ ਤੇ ਫਿਰ ਮਨੁੱਖ ਤੋਂ ਹੋ ਹੀ ਜਾਂਦੀ ਹੈ, ਹੁਣ ਠਕਰਾਓ ਨਾ ਮੇਰੇ ਤੇ, ਕਿਰਪਾ ਕਰੋ ਮੈਨੂੰ ਵਰਦਾਨ ਦਿਓ। ਗੰਗਾ ਵਰਦਾਨ ਤੇ ਉੱਥੋਂ ਹੀ ਮਿਲਣਾ। ਆਂਦੀ ਹੈ ਜੀ, ਅੱਗੇ ਸਰਾਫ ਲੈ ਕੇ ਆਈ ਹਾਂ, ਤੇ ਹੁਣ ਕੀ ਪਤਾ ਦੂਜੀ ਵਾਰ ਗਈ ਤੇ ਕਿਹੜੇ ਨੰਬਰਾਂ ਤੋਂ ਬੋਲੇ ਫੇਰ। ਤੇ ਸਾਹਿਬ ਕਹਿੰਦੇ, ਗੰਗਾ ਜਾਣ ਦਾ ਢੰਗ ਤੈਨੂੰ ਮੈਂ ਦੱਸ ਦਿੰਦਾ, ਹੁਕਮ ਕਰੋ ਪਾਤਸ਼ਾਹ। ਰਾਤ ਨੂੰ ਦੁੱਧ ਗਰਮ ਕਰਕੇ ਉਹਨੂੰ ਖੱਟਾ ਲਾ ਕੇ ਦਹੀਂ ਤਿਆਰ ਕਰ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ, ਕਣਕ ਤੇ ਛੋਲੇ ਰਲਾ ਕੇ ਮਿਸਾ ਆਟਾ ਚੱਕੀ ਆਪਣੇ ਹੱਥੀ ਪੀ। ਚੱਕੀਆਂ ਹੁੰਦੀਆਂ ਸਨ ਉਸ ਜ਼ਮਾਨੇ ਚ, ਹੱਥੀ ਆਪਣੀ ਆਟਾ ਪੀ, ਮਿੱਸੇ ਪ੍ਰਸ਼ਾਦੇ ਤਿਆਰ ਕਰ, ਮਟਕੀ ਭਰ ਲੱਸੀ ਦੀ, ਵਿੱਚ ਧਰ ਮੱਖਣ ਦਾ ਪੇੜਾ, ਮਿੱਸੇ ਪ੍ਰਸ਼ਾਦੇ ਗੰਢੇ ਧਰ ਕੇ ਉਹ ਰੁਮਾਲ ਚ ਬੰਨ ਕੇ ਮਟਕੀ ਦੇ ਉੱਤੇ ਧਰ, ਮਟਕੀ ਸਿਰ ਤੇ ਧਰ, ਤੇ ਨੰਗੀ ਪੈਰੀ ਕੱਲੀ ਤੁਰ ਕੇ ਬੀੜ ਚ ਜਾ, ਤੇ ਕਬੀਰ ਸਾਹਿਬ ਦਾ ਸ਼ਲੋਕ ਇੱਕ ਪੜ੍ਹਦੀ ਜਾਈ, ਕਬੀਰ ਸਾਧੂ ਕੋ ਮਿਲਣੇ ਜਾਈਏ, ਸਾਥ ਨਾ ਲੀਜੀਏ ਕੋਏ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ। ਇਹ ਸ਼ਲੋਕ ਪੜ੍ਹਦੀ ਜਾਈ, ਮਾਤਾ ਗੰਗਾ ਨੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਸਾਰਾ ਕੰਮ ਤਿਆਰ ਕਰ ਦਿਆ। ਇਹ ਬੀੜ ਚ ਕਿਵੇਂ ਜਾਂਦੀ ਹੈ, ਵਰਦਾਨ ਕਿਵੇਂ ਮਿਲਦਾ ਹੈ, ਸੁਣੋ। ਇਸ ਪੰਜਵੇਂ ਗੁਰਾਂ ਤੋਂ ਫੇਰ ਲੈ ਕੇ ਸਿੱਖਿਆ, ਤਾਰਦੀ ਏ ਤੀਰ ਨੂੰ, ਤਾਲ ਦੇਂਦੇ ਸਾਧ ਜੋ ਵਿਦਾਤਾ ਲਿਖਿਆ, ਮੇਟ ਦੇ ਲਕੀਰ ਨੂੰ, ਗੁਰੂ ਨੂੰ ਤਿਆਏ ਕੇ, ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ, ਹੰਗ ਤਾਂ ਗਵਾਏ ਕੇ, ਫੇਰ ਮੱਖਣ ਨਿਕਾਲਿਆ ਅਮੀਰੇ ਉਸਮਾਨ ਦਾ, ਮਿੱਸਾ ਆਟਾ ਹੱਥੀ ਪੀਸ ਕੇ ਰਲਾ ਲਿਆ, ਜੋ ਆਸਰਾ ਪ੍ਰਾਨ ਦਾ, ਸਭ ਰਸ ਪਾ ਕੇ ਗੁੱਦਾ ਇੱਕ ਜਾਣਿਆ, ਪ੍ਰੇਮ ਸੇ ਪਕਾਏ ਕੇ, ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ, ਹੰਗ ਤਾਂ ਗਵਾਏ ਕੇ, ਮਟਕੀ ਚ ਲੱਸੀ ਮੱਖਣ ਨੂੰ ਪਾਉਂਦੀ, ਗੰਡੇ ਪਰਸ਼ਾਦ ਲੈ, ਬਿੰਨੂ ਕਰ ਰੱਖ ਸੀਸ ਤੇ ਟਕਾਉਂਦੀ, ਪਰਸ਼ਾਦ ਯਾਦ ਲੈ, ਪੈਰ ਕੱਲੀ ਕਾਰ ਦੀ ਪਿਆਣਿਆ, ਸਾਥ ਨੂੰ ਤਜਾਏ ਕੇ, ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ, ਹੰਗ ਤਾਂ ਗਵਾਏ ਕੇ, ਗੋਲੀ ਜਾਵੇ ਮਹਿਮਾ ਸਾਧੂਆਂ ਦੇ ਸੰਗ ਦੀ, ਰਸਤੇ ਸੀ ਬੀੜ ਦੇ, ਗਰਜ ਵੇਲੇ ਜਿੰਦ ਆਸਰਾ ਹੈ ਮੰਗ ਦੀ, ਜਾਂ ਵਕਤ ਭੀੜ ਦੇ, ਬਾਬੇ ਬੁੱਢੇ ਨੇ ਵੀ ਫੇਰਿਆ ਧਿਆਨਿਆ, ਦਿਲੀ ਭੇਦ ਪਾਏ ਕੇ, ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ, ਹੰਗ ਤਾਂ ਗਵਾਏ ਕੇ, ਕਹਿੰਦਾ ਅੱਜ ਪਾਈ ਜਾਵੇ ਭੁੱਖ ਜੋਰਿਆ, ਉਹ ਸੇਵਕਾਂ ਨੂੰ ਬੋਲਦਾ, ਸੇਵਕ ਵੀ ਜਾਣ ਗਿਆ ਕੋਈ ਗੱਲ ਹੋ ਰਿਹਾ, ਭੇਦ ਨੂੰ ਨੀ ਖੋਲਦਾ, ਦੱਸਦਾ ਸਰਦਾਰ ਹੱਥ ਕਾਣਿਆ, ਨਜ਼ਰਾਂ ਦੜਾਏ ਕੇ, ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ, ਹੰਗ ਤਾਂ ਗਵਾਏ ਕੇ, ਚੱਲੀ ਆਉਂਦੀ ਮਾਤਾ ਪਾਤਸ਼ਾਹ ਦੇ ਚਾਏ ਕੇ, ਉਹ ਸਾਹਮਣੇ ਤਕਾਮਦਾ, ਤਤ ਛਿਨ ਡਿੱਗਾ ਚਰਨਾ ਤੇ ਤਾਏ ਕੇ, ਭੇਦ ਖੁੱਲ ਜਾਵਦਾ, ਤਨ ਮੁੱਖੋਂ ਕਰ ਦਾ ਬਖਾਣਿਆ, ਸੀਸ ਨੂੰ ਚੁਕਾਏ ਕੇ, ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ, ਹੰਗ ਤਾਂ
ਬਿਨਾ ਗਵਾਏ ਕੇ ਕਹਿੰਦਾ ਮਾਵਾਂ ਬਿਨਾ ਪੁੱਤਰਾਂ ਦੀ ਦੁੱਖ ਪੀੜ ਨੂੰ ਕੌਣ ਹੈ ਚਿਤਾਰਦਾ ਕੱਟਦੇ ਨੇ ਮਾਪੇ ਬੱਚਿਆਂ ਦੀ ਪੀੜ ਨੂੰ ਕਹਿਣਾ ਸੰਸਾਰ ਦਾ ਖਾਂਦੀ ਸੀ ਭੁੱਖ ਮੁੱਝ ਦੇ ਪੁਰਾਣਿਆਂ ਬੋਲ ਪੈ ਆਏ ਤੇਰੀ ਬੋਲ ਪੈ ਆਏ ਕੇ ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ ਹੰਗਤਾ ਗਵਾਏ ਕੇ ਮਿੱਸੇ ਪ੍ਰਸ਼ਾਦੇ ਤਲੀ ਉੱਤੇ ਤਰ ਲੈ ਮੱਖਣ ਟਕਾ ਲਿਆ ਗੁਰੂ ਘਰੋਂ ਪੂਰੀਆਂ ਮੁਰਾਦਾਂ ਕਰ ਲੈ ਮਾਤਾ ਨੂੰ ਸੁਣਾ ਲਿਆ ਨਾਲੇ ਮਿੱਠੀ ਬੋਲਦਾ ਜਬਾਨਿਆ ਮੱਖਣਾ ਨੂੰ ਖਾਏ ਕੇ ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ ਹੰਗਤਾ ਗਵਾਏ ਕੇ ਡੰਡਾ ਰੱਖ ਮੁੱਕੀ ਮਾਰ ਕੇ ਨਾ ਤੋੜਦਾ ਉਹ ਦੇਵੇ ਵਰਦਾਨ ਆ ਰਹੂ ਸਰਾ ਜਾਲਮਾਂ ਦੇ ਸਿਰ ਫੋੜਦਾ ਜੋਧਾ ਬਲਵਾਨ ਆ ਤੇਰੀ ਗੋਦੀ ਵਿੱਚ ਆਉਣਾ ਭਗਵਾਨ ਆ ਰੱਜ ਲਈ ਖੜਾਏ ਕੇ ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ ਹੰਗਤਾ ਗਵਾਏ ਕੇ ਜੀਵਨ ਜੀ ਮਹਿਮਾ ਸਾਧ ਦੀ ਅਮੋਲਿਆ ਮੰਨੇ ਜਗਦੀਸ਼ਿਆ 1651 ਸੰਮਤ ਹੈ ਬੋਲਿਆ ਅਸੂ ਇੱਕ ਬੀਸਿਆ ਮੋਦੇ ਭਗਤ ਰੱਬ ਦੇ ਸਮਾਨਿਆ ਨੀ ਕਾਹੇ ਬਾਣੀ ਗਾਏ ਕੇ ਨੀ ਕਾਹੇ ਬਾਣੀ ਗਾਏ ਕੇ ਦੂਜੀ ਵਾਰ ਹੋਈ ਬੀੜ ਨੂੰ ਰਵਾਨਿਆ ਹੰਗਤਾ ਗਵਾਏ ਕੇ ਮਾਤਾ ਗੰਗਾ ਅੰਮ੍ਰਿਤਸਰੋਂ ਤੁਰੀ ਹੈ ਤੇ ਤਰਕਾਲ ਦਰਸ਼ੀ ਬਜ਼ੁਰਗ ਨੇ ਉਥੋਂ ਤੱਕ ਲਿਆ ਕਿਉਂਕਿ ਅੱਖੀਆਂ ਦੋ ਪ੍ਰਕਾਰ ਦੀਆਂ ਵਿਦਵਾਨਾਂ ਨੇ ਲਿਖੀਆਂ ਗੁਰਬਾਣੀ ਚ ਵੀ ਪਾਠ ਆਉਂਦਾ ਲੋਇਣ ਲੋਈ ਡਿਠ ਪਿਆਸ ਨਾ ਬੁਝੇ ਮੂੰਹ ਘਣੀ ਨਾਨਕ ਛੇ ਅੱਖੜੀਆਂ ਬਿਆਨ ਜਿੰਨੀ ਦਿਸਣ ਦੋ ਮਾਂ ਪਿਰੀ ਉਹ ਅੱਖਾਂ ਜਿਹੜੀਆਂ ਗੁਰੂ ਦੇ ਗਿਆਨ ਚੋਂ ਮਿਲਦੀਆਂ ਜਿਨ੍ਹਾਂ ਨੂੰ ਚੰਦ ਸੂਰਜ ਚਾਨਣ ਨਹੀਂ ਦਿੰਦਾ ਜੇ ਸੋ ਚੰਦਾ ਉਗਵਾ ਸੂਰਜ ਚੜੇ ਹਜ਼ਾਰ ਇੱਥੇ ਚਾਨਣ ਹੁੰਦਿਆਂ ਗੁਰਬਿਣ ਘੋਰ ਅੰਧਾਰ ਲੇਕਿਨ ਜਿਹੜੀਆਂ ਗੁਰੂ ਦੇ ਗਿਆਨ ਚੋਂ ਅੱਖਾਂ ਮਿਲਦੀਆਂ ਉਹਨਾਂ ਦੀ ਡਿੱਠ ਤੋਂ ਲੋਕੀ ਟਾਕਿਆ ਭੀਖਣ ਸ਼ਾਹ ਘੁੜਾਮ ਬੈਠਾ 900 ਮੀਲ ਤੇ ਪਟਨੇ ਸ਼ਹਿਰ ਉਹਨੇ ਵੇਖ ਲਿਆ ਵੀ ਰੱਬੀ ਅਵਤਾਰ ਗੁਰੂ ਗੋਬਿੰਦ ਸਿੰਘ ਆਇਆ ਬੜੀ ਡਿੱਠ ਲੰਮੀ ਹੈ ਤੇ ਇਹ ਤੇ 10 ਕੁ ਮੀਲ ਦਾ ਸਫ਼ਰ ਸੀ ਬਾਬੇ ਨੇ ਵੇਖ ਲਿਆ ਭਾਈ ਮਾਤਾ ਗੰਗਾ ਹੁਣ ਹੋਰ ਢੰਗ ਨਾਲ ਤੁਰੀ ਹੈ ਤੇ ਸਾਥੀਆਂ ਨੂੰ ਅੱਜ ਭੁੱਖ ਬੜੀ ਲੱਗੀ ਹੈ ਭੁੱਖ ਜਿਹੜੀ ਹੈ ਨਾ ਇਸ਼ਨਾਨ ਤੇ ਕਰ ਲਿਆ ਹੈ ਪਰ ਉਹ ਸੁਰਤੀ ਜਿਹੜੀ ਹੈ ਨਾ ਲਿਵ ਨਹੀਂ ਲੱਗਣ ਦਿੰਦੀ ਸ਼ਬਦ ਨਾਲ ਸੁਰਤ ਜੁੜ ਨਹੀਂ ਦਿੰਦੀ ਭੁੱਖ ਜਿਹੜੀ ਹੈ ਤੇ ਸਾਥੀ ਜਿਹੜੇ ਨੇ ਉਹ ਚੁੱਪ ਚਾਂਜੇ ਨੇ ਉਹਨਾਂ ਨੂੰ ਪਤਾ ਵੀ ਜਦੋਂ ਇਹੋ ਜਿਹੀਆਂ ਗੱਲਾਂ ਬਜ਼ੁਰਗ ਕਰਦਾ ਹੈ ਨਾ ਉਦੋਂ ਕੋਈ ਭੇਦ ਹੁੰਦਾ ਹੈ ਕਹਿੰਦਾ ਕਹਿੰਦਾ ਉੱਠ ਕੇ ਤੇ ਅੰਮ੍ਰਿਤਸਰ ਦੇ ਰਾਹ ਵੱਲ ਤੁਰ ਪਿਆ ਜਾਂ ਬੀੜ ਦਾ ਜੰਗਲ ਖਤਮ ਹੋਇਆ ਅੱਗੋਂ ਵੇਖਿਆ ਮਾਤਾ ਗੰਗਾ ਦੇ ਸਿਰ ਤੇ ਮਟਕੀ ਲੱਸੀ ਤੇ ਮੱਖਣ ਦੀ ਭਰੀ ਹੋਈ ਉੱਤੇ ਪ੍ਰਸ਼ਾਦੇ ਤੇ ਪੈਰ ਨੰਗੇ ਕਿੱਥੇ ਤਾਂ ਉਸ ਰਾਹ ਤੇ ਬਹਿ ਕੇ ਗਈ ਜੀ ਦੀ ਕੀਮਤ ਹੀ ਨਹੀਂ ਗਿਣੀ ਜਾਂਦੀ ਸ਼ਹਿਰ ਦੀ ਜਨਤਾ ਨਾਲ ਤੇ ਅੱਜ ਕੱਲੀ ਨੰਗੀ ਪੈਰੀ ਬਾਬੇ ਬੁੱਢੇ ਦੇ ਨੇਤਰਾਂ ਚ ਜਲ ਆ ਗਿਆ ਦੌੜ ਕੇ ਜਾ ਕੇ ਚਰਨਾ ਤੇ ਡਿੱਗ ਪਿਆ ਕਹਿੰਦਾ ਮਟਕੀ ਲਾਈ ਸਿਰ ਤੋਂ ਕਹਿੰਦਾ ਮਾਤਾ ਜੀ ਅੱਜ ਤੁਸੀਂ ਨਾ ਪ੍ਰਸ਼ਾਦੇ ਲਿਆਉਂਦੇ ਹੋ ਤੇ ਮੇਰੇ ਭੁੱਖ ਨਾਲ ਪ੍ਰਾਣ ਹੀ ਨਿਕਲ ਜਾਣੇ ਸੀ ਪਰ ਮਾਪਿਆਂ ਤੋਂ ਬਗੈਰ ਬੱਚਿਆਂ ਦਾ ਖਿਆਲ ਵੀ ਕੌਣ ਕਰਦਾ ਜੇ ਤੁਸੀਂ ਨਾ ਖਿਆਲ ਕਰੋ ਤੇ ਕਰੇ ਕੌਣ ਪ੍ਰਸ਼ਾਦੇ ਖੋਲੇ ਮਿੱਸੇ ਧਰੇ ਪ੍ਰਸ਼ਾਦੇ ਹੱਥ ਤੇ ਇੱਕ ਬੁਰਕੀ ਮੱਖਣ ਨਾਲ ਲਾ ਕੇ ਮੂੰਹ ਚ ਪਾਈ ਮਾਤਾ ਤੇਰੀਆਂ ਮੁਰਾਦਾਂ ਗੁਰੂ ਨਾਨਕ ਦੇ ਘਰ ਵਿੱਚੋਂ ਪੂਰੀਆਂ ਹੋਈਆਂ ਡੰਡਾ ਰਾਸਤੇ ਮੁੱਕੀ ਮਾਰ ਕੇ ਤੋੜਿਆ ਏਡਾ ਬਲਵਾਨ ਪੁੱਤਰ ਪ੍ਰਾਪਤ ਹੋਏਗਾ ਇਸ ਤਰ੍ਹਾਂ ਜ਼ਾਲਮਾਂ ਦੇ ਸਿਰ ਤੋੜਿਆ ਕਰੇਗਾ ਵਰਦਾਨ ਮਿਲ ਗਿਆ ਜਦੋਂ ਇਨਸਾਨ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਉਹਦੇ ਦਿਲ ਵਿੱਚ ਖੁਸ਼ੀ ਤੇ ਚਿਹਰੇ ਤੇ ਖੇੜਾ ਆਉਂਦਾ ਹਰ ਇਨਸਾਨ ਦੇ ਅੰਦਰ ਕੋਈ ਨਾ ਕੋਈ ਮੰਗ ਹੁੰਦੀ ਹੈ ਬੰਦੇ ਦੀਆਂ ਆਸਾਂ ਕਦੇ ਹੁੰਦੀਆਂ ਨੀ ਪੂਰੀਆਂ ਪੰਜਾਬੀ ਦਾ ਰਿਕਾਰਡ ਪਰ ਜਦੋਂ ਮੰਗ ਪੂਰੀ ਹੁੰਦੀ ਹੈ ਉਹਦੀ ਨਿਸ਼ਾਨੀ ਕੀ ਹੈ ਹਿਰਦਾ ਖੁਸ਼ ਹੁੰਦਾ ਤੇ ਚਿਹਰੇ ਤੇ ਖੇੜਾ ਆ ਜਾਂਦਾ ਗੁਰਬਾਣੀ ਵਿੱਚ ਬੜੇ ਬੜੇ ਲੰਮੇ ਸ਼ਬਦ ਨੇ ਕਿਹਨੂੰ ਕਿਹਨੂੰ ਕਿਹੜੀ ਕਿਹੜੀ ਚੀਜ਼ ਦੀ ਮੰਗ ਹੈ ਤੇ ਉਹਦੀ ਮੰਗ ਪੂਰੀ ਕਿਵੇਂ ਹੁੰਦੀ ਹੈ ਖੁਸ਼ੀ ਕਿਵੇਂ ਹੁੰਦੀ ਹੈ ਪਰ ਮਾਤਾ ਗੰਗਾ ਦੀ ਖੁਸ਼ੀ ਅੱਜ ਸਾਰੀਆਂ ਖੁਸ਼ੀਆਂ ਤੋਂ ਉੱਪਰ ਹੈ ਸੁਣੋ ਇਸ ਕਵਿਤਾ
ਗੰਗਾ ਲੈ ਵਰਦਾਨ ਖੁਸ਼ੀ ਨਾ ਪਰਤ ਪਿਛਾ ਨੂੰ ਆਈਏ ਜੋ ਮਾਂ ਭਿਆਨਕ ਰੋਗੀ ਨੂੰ ਦੁੱਖ ਹਰ ਨੀ ਮਿਲੇ ਦਵਾਈਏ ਜੋ ਨਿਰਦਣ ਨੂੰ ਧਨ ਮਿਲ ਜਾਵੇ ਤੇ ਖੁਦਿਆ ਵੰਤ ਹਾਰ ਮਿਲੇ ਨਰਕੀ ਨੂੰ ਜਿਵੇਂ ਸਵਰਗ ਮਿਲੇ ਤੇ ਸਾਜਣ ਨੂੰ ਦਿਲਦਾਰ ਮਿਲੇ ਜੋ ਲਾਲਾਂ ਦੇ ਵਣਜ ਵਿੱਚੋਂ ਹਾਂ ਜੋ ਲਾਲਾਂ ਦੇ ਵਣਜ ਵਿੱਚੋਂ ਹੈ ਲਾਭ ਦੀ ਖੁਸ਼ੀ ਵਪਾਰੀ ਨੂੰ ਪਹਿਲ ਪ੍ਰਿਥਮੇ ਪਤੀ ਮਲਾਪ ਦੀ ਖੁਸ਼ੀ ਜਿਸ ਤਰ੍ਹਾਂ ਨਾਰੀ ਨੂੰ ਭਗਤਾਂ ਨੂੰ ਦਰਸ਼ਨ ਵਿਸ਼ਨੂੰ ਦਾ ਭਗਤਾਂ ਨੂੰ ਦਰਸ਼ਨ ਵਿਸ਼ਨੂੰ ਦਾ ਹੱਥ ਮਾਂ ਲੱਗੇ ਜੋ ਚੋਰਾਂ ਨੂੰ ਚੱਕਵੇ ਨੂੰ ਚੜਦੇ ਸੂਰਜ ਦੀ ਤੇ ਕਾਲੀ ਘਟਾਂ ਦੇ ਮੋਰਾਂ ਨੂੰ ਜੋ ਚੰਨ ਚੜੇ ਚਕੋਰ ਖੁਸ਼ੀ ਤੇ ਜੱਟ ਪੱਕੀ ਹੋਈ ਹਾੜੀ ਤੇ ਖੁਸ਼ਬੂ ਦੀਆਂ ਲਪਟਾਂ ਲੈਂਦਾ ਏ ਜੋ ਪੌਰ ਖੁਸ਼ੀ ਫੁਲਵਾੜੀ ਤੇ ਜੋ ਨਰਦਾਂ ਸਿੱਧੀਆਂ ਪਈਆਂ ਦੀ ਜੋ ਨਰਦਾਂ ਸਿੱਧੀਆਂ ਪਈਆਂ ਦੀ ਹੈ ਹੁੰਦੀ ਖੁਸ਼ੀ ਜਵਾਰੀ ਨੂੰ ਜੋ ਥੱਕਾ ਪੈਦਲ ਜਾਂਦਾ ਕੋਈ ਖੁਸ਼ ਹੋਵੇ ਲੈ ਅਸਵਾਰੀ ਨੂੰ ਚੰਦਰਮਾ ਪੂਰਨ ਮਾਸੀ ਦਾ ਤੱਕ ਸਾਗਰ ਚੜੇ ਦਵਾਲੇ ਆ ਕਿਉਂ ਗੰਗਾ ਮਾਤਾ ਦੇ ਮਨ ਚੋਂ ਖੁਸ਼ੀਆਂ ਨੇ ਲੈ ਉਛਾਲੇ ਆ ਜੋ ਬਦੇ ਗੁਰੇ ਟਮਲਾ ਜਮਦਾ ਜੋ ਬਦੇ ਗੁਰੇ ਟਮਲਾ ਜਮਦਾ ਤੇ ਸਿੱਖ ਨੂੰ ਗੁਰੂ ਦੀਦਾਰ ਹੋਵੇ ਜੋ ਸ਼ਾਹਜਾਦੀ ਸੋ ਅੰਬਰ ਵਿੱਚ ਗੱਲ ਪਤੀ ਦੇ ਪਾਉਂਦੀ ਹਾਰ ਹੋਵੇ ਜੋ ਪਹਿਲਵਾਨ ਜਿੱਤ ਕੁਸ਼ਤੀ ਨੂੰ ਜੋ ਪਹਿਲਵਾਨ ਜਿੱਤ ਕੁਸ਼ਤੀ ਨੂੰ ਬਾਰਕ ਨੂੰ ਦਾ ਸੀਰ ਮਿਲੇ ਜੋ ਬੂੰਦ ਸਵਾਂਤ ਪਪੀਏ ਨੂੰ ਤੇ ਪਿਆਸੇ ਤਾਈ ਨੀਰ ਮਿਲੇ ਖੁਸ਼ ਹੁੰਦਾ ਚੰਗਿਆਂ ਨੰਬਰਾਂ ਤੇ ਵਿਦਿਆਰਥੀ ਹੋਵੇ ਪਾਸ ਜਿਵੇਂ ਜੋ ਮਣੀ ਪ੍ਰਾਪਤ ਨਾ ਕਰੇ ਮੁਰਦੇ ਨੂੰ ਮਿਲਣ ਸਵਾਸ ਜਿਵੇਂ ਜੋ ਮਹਾਵਿਕਰਮੀ ਪਾਪੀ ਕੋਈ ਸਤਿਗੁਰ ਤੋਂ ਆਣ ਗਿਆਨ ਲਵੇ ਜੋਗੀ ਦਾ ਦਸਮ ਦੁਆਰ ਖੁੱਲੇ ਤੇ ਸੂਰਮ ਜਿੱਤ ਮੈਦਾਨ ਲਵੇ ਟੁੰਡੇ ਹੱਥ ਤੇ ਪੈਰ ਪਿੰਗਲੇ ਟੁੰਡੇ ਹੱਥ ਤੇ ਪੈਰ ਪਿੰਗਲੇ ਅੰਦਲੇ ਨੇਤਰ ਜੋਤ ਮਿਲੇ ਗੂੰਗਾ ਜੋ ਸ਼ਬਦ ਅਲਾਪ ਲਵੇ ਤੇ ਬੋਲੇ ਕੰਨ ਸਰੋਤ ਮਿਲੇ ਦੀ ਖੇਤੀ ਤੇ ਬਾਰਿਸ਼ ਜੋ ਰੁੜਦੇ ਨੂੰ ਬੇੜੀ ਮਿਲਦੀ ਏ ਇਹਨਾਂ ਸਭ ਖੁਸ਼ੀਆਂ ਤੋਂ ਵੱਧ ਕੇ ਅੱਜ ਖੁਸ਼ੀ ਗੰਗਾ ਦੇ ਦਿਲ ਦੀ ਏ ਉਸ ਖੁਸ਼ਖਬਰੀ ਗੁਰੂ ਅਰਜਨ ਨੂੰ ਉਸ ਖੁਸ਼ਖਬਰੀ ਗੁਰੂ ਅਰਜਨ ਨੂੰ ਅੰਮ੍ਰਿਤ ਸਰਿਆਣ ਸੁਣਾਈ ਏ ਤਾਂ ਖੁਸ਼ ਹੋਏ ਗੁਰੂ ਅਰਜਨ ਵੀ ਸੰਗਤਾਂ ਨੇ ਖੁਸ਼ੀ ਮਨਾਈ ਏ ਬਿਰਥਾ ਸਰਾਪ ਵੀ ਜਾਣਾ ਨਹੀਂ ਬਿਰਥਾ ਸਰਾਪ ਵੀ ਜਾਣਾ ਨਹੀਂ ਉਹ ਸੋਚ ਦਿਲੇ ਵਿੱਚ ਕਰਦੇ ਆ ਚੁੱਕ ਪਾਜੜੇ ਅੰਮ੍ਰਿਤ ਸਰ ਵਿੱਚੋਂ ਆ ਚਰਨ ਵਡਾਲੀ ਧਰਦੇ ਆ ਮੁੱਖ ਵਾਕ ਸਦਾ ਮਹਾਂਪੁਰਸ਼ਾਂ ਦੇ ਮੁੱਖ ਵਾਕ ਸਦਾ ਮਹਾਂਪੁਰਸ਼ਾਂ ਦੇ ਸਭ ਡੇ ਤੇਰੇ ਜਾਪਣ ਠੀਕ ਲੱਗੇ ਕਦ ਆਵੇਗਾ ਦਿਨ ਖੁਸ਼ੀਆਂ ਦਾ ਜੀਵਨ ਸਿੰਘ ਕਰਨ ਉਡੀਕ ਲੱਗੇ ਮਾਤਾ ਗੰਗਾ ਵਰਦਾਨ ਲੈ ਕੇ ਸ੍ਰੀ ਅੰਮ੍ਰਿਤ ਸਾਹਿਬ ਸਾਹਿਬ ਆਈ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਸੁਣਾ ਗੰਗਾ ਐਤਕਾਂ ਕੀ ਗੱਲ ਹੋਈ ਹੈ ਆਂਦੀਆਂ ਜੀ ਪਹਿਲਾਂ ਹੀ ਆਹ ਢੰਗ ਦੱਸ ਦਿੰਦੇ ਹੋ ਤੇ ਸਰਾਫ ਤੇ ਨਾ ਲੈ ਕੇ ਆਉਂਦੀ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਗੰਗਾ ਇਸ ਵਰਦਾਨ ਦੀ ਖੁਸ਼ੀ ਵਿੱਚ ਉਹ ਸਰਾਫ ਨਾ ਭੁੱਲ ਜਾਈ ਬਿਰਥਾ ਉਹ ਵੀ ਨੀ ਜਾਣਾ ਆਪਾਂ ਅੰਮ੍ਰਿਤਸਰ ਛੱਡ ਗਏ ਹੁਣ ਇੱਕ ਤਾਂ ਪਿਰਥਜੇ ਦੀ ਈਰਖਾ ਤੋਂ ਬਚ ਜਾਵਾਂਗੇ ਤੇ ਦੂਜਾ ਸਾਧ ਦਾ ਸਰਾਪ ਪੂਰਾ ਹੋ ਜਾਏਗਾ ਭਾਜੜ ਲੱਭੀ ਸ਼ਹਿਰ ਅੰਮ੍ਰਿਤਸਰ ਛੱਡਿਆ ਛਿਆਟੇ ਸਾਹਿਬ ਦੇ ਕੋਲ ਛੋਟਾ ਜਿਹਾ ਨਗਰ ਵਡਾਲੀ ਇੱਥੇ ਜਾ ਡੇਰਾ ਲਾਇਆ ਸਮਾਂ ਬਤੀਤ ਹੁੰਦਾ ਗਿਆ ਤੇ 1651 ਬਿਕਰਮੀ 21 ਹਾੜ ਨੂੰ ਮਾਤਾ ਗੰਗਾ ਵਰਦਾਨ ਲੈ ਕੇ ਆਈ 21 ਅੱਸੂ ਨੂੰ ਮਾਤਾ ਗੰਗਾ ਵਰਦਾਨ ਲੈ ਕੇ ਆਈ ਤੇ ਸਮਾਂ ਬਤੀਤ ਹੁੰਦਾ ਗਿਆ ਤੇ 1652 ਬਿਕਰਮੀ 21 ਹਾੜ ਆਇਆ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਸਾਧੂ ਦੇ ਵਰਦਾਨ ਨਾਲ ਮਾਤਾ ਗੰਗਾ ਦੀ ਕੁੱਖੋਂ ਗੁਰੂ ਹਰਗੋਬਿੰਦ ਸਾਹਿਬ 6ਵੀਂ ਪਾਤਸ਼ਾਹੀ
ਜਿਹਦੀ ਸਿਫਤ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ ਛਟਵਾਂ ਪੀਰ ਬੈਠਾ ਗੁਰ ਭਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਉਣ ਵਾਰੋ ਵਾਰੀ। ਦਲ ਭੰਜਨ ਵੱਡ ਸੂਰਮਾ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ, ਬਹੁ ਪਾਰਿਆ ਪਕਾਰੀ ਹੁਕਮ ਜੋ ਹੋਇਆ ਸੀ ਉਧਰੋਂ। ਉਹ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਜੀ ਵੀ ਜਦੋਂ ਸ੍ਰੀ ਗੁਰੂ ਅਰਜਨ ਦੇਵ ਨੂੰ ਵਧਾਈ ਮਿਲੀ ਤੇ ਉਹਨਾਂ ਕਈ ਸ਼ਬਦ ਲਿਖੇ ਨੇ ਜਿਹੜੇ ਗੁਰਬਾਣੀ ਚ ਆਉਂਦੇ ਆ, ਜਨਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਾਹਮਣੇ ਲਿਖਿਆ ਤੁਰਕਾ, ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾਂ ਆਨੰਦ ਥੀਆ, ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਉਸ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕੀ ਵਡਾਲੀ, ਜਿਹਦਾ ਨਾਂ ਉਦੋਂ ਤੋਂ ਲੈ ਕੇ ਗੁਰੂ ਕੀ ਵਡਾਲੀ ਪੈ ਗਿਆ, ਉਹ ਛੋਟਾ ਜਿਹਾ ਨਗਰ ਵਡਾਲੀ ਤੋਂ ਗੁਰੂ ਕੀ ਵਡਾਲੀ ਹੋ ਗਿਆ। ਮਾਤਾ ਗੰਗਾ ਦੀ ਕੁੱਖੋਂ ਅਵਤਾਰ ਹੋਇਆ ਗੁਰੂ ਹਰਗੋਬਿੰਦ ਸਾਹਿਬ ਦਾ, ਸੁਣੋ ਅੱਜ ਕੱਲ੍ਹ। ਇੱਕੀ ਹੜ ਬਵੰਜਾ ਦੀ ਅੱਧਿਓ ਰਾਤ ਢਲੀ ਸੁਖਦਾਈ, ਗੰਗਾ ਦੀ ਕੁੱਖੋਂ ਆ ਰੱਬੀ ਜੋਤ ਕਰੀ ਰੋਸ਼ਨਾਈ, ਘਰ ਮਾਨੁਖ ਦੇ ਆਇਆ ਜਿਸ ਦਾ ਸਭ ਤੋਂ ਉੱਚਾ ਦੁਆਰਾ, ਘਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਕੋਮਲ ਜੈ ਚਿਹਰੇ ਤੇ ਦਾਈ ਨੇ ਰੱਬੀ ਨੂਰ ਤਕਾਇਆ, ਉਸ ਮਾਤਾ ਗੰਗਾ ਨੂੰ ਖੁਸ਼ੀ ਵਿੱਚ ਏਦਾਂ ਆਖ ਸੁਣਾਇਆ, ਦੁਨੀਆਂ ਦੇ ਲੋਕਾਂ ਤੋਂ ਇਸ ਦਾ ਜਲਵਾ ਡਿੱਠਾ ਨਿਆਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਲਾ ਨਾਲ ਕਲੇਜੇ ਦੇ ਖੁਸ਼ੀਆਂ ਗੰਗਾ ਮਾਤ ਮਨਾਈਆਂ, ਨੈਣਾ ਦਾ ਨੂਰ ਲੱਭਾ ਦਿਲ ਵਿੱਚ ਹੋ ਗਈਆਂ ਰੁਸ਼ਨਾਈਆਂ, ਆਪਣੀ ਫੁਲਵਾੜੀ ਦੀ ਉਸ ਨੂੰ ਖਿੜੀ ਦਿਸੀ ਗੁਲਜਾਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਆਸਾਂ ਦੀਆਂ ਵੇਲਾਂ ਨੂੰ ਪੂਰੇ ਫਲ ਪਰਮੇਸ਼ਰ ਲਾਏ, ਪੁੱਤਰ ਦੀਆਂ ਖੁਸ਼ੀਆਂ ਦੇ ਨੇ ਗੁਰ ਅਰਜਨ ਸ਼ਬਦ ਲਾਏ, ਕਹਿੰਦੇ ਅੱਜ ਵੇਲ ਵਧੀ ਹੋਇਆ ਸੋੜ ਬਾਂਸੀ ਉਜਿਆਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਮੁੱਖ ਵਾਕ ਜੋ ਸਾਧੂ ਦਾ ਰੱਬੀ ਹੁਕਮ ਨੀ ਜਾਂਦਾ ਖਾਲੀ, ਦੁਸ਼ਟਾਂ ਦੇ ਸਾਧਣ ਲਈ ਧਰਮ ਕਲਾ ਹਰ ਬੰਦ ਬਹਾਲੀ, ਸੂਰਜ ਸਚਿਆਈ ਦਾ ਲੈ ਕੇ ਆਇਆ ਤਪ ਬਲ ਪਾਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਭਾਰਤ ਦੀ ਭੂਮੀ ਨੂੰ ਭਾਗ ਪਰਮੇਸ਼ਰ ਨੇ ਆ ਲਾਏ, ਜਸ ਗਾਏ ਪੱਛਰਾਂ ਨੇ ਤੇ ਫੁੱਲ ਦੇਵਤਿਆਂ ਬਰਸਾਏ, ਲਕਸ਼ਮੀ ਤੇ ਵਿਸ਼ਨੂੰ ਵੀ ਹੋਵਣ ਸਦਕੇ ਤੇ ਬਲਹਾਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਹੈ ਨਗਰ ਵਡਾਰੀ ਦੀ ਸੋਭਾ ਤੀਨ ਲੋਕ ਤੋਂ ਨਿਆਰੀ, ਜਿਉਂ ਵਿੱਚ ਸਮੁੰਦਰ ਦੇ ਵੱਖਰੀ ਜਾਪੇ ਰਾਜ ਕੁਮਾਰੀ, ਆ ਸਜਦੇ ਕਰਨ ਲੱਗੇ ਜੋਗੀ ਸਿੱਧ ਜਤੀ ਸਚਿਆਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਦ੍ਰਿਸ਼ਾਂ ਤੇ ਬੈਠੇ ਵੀ ਪੰਛੀ ਗੀਤ ਖੁਸ਼ੀ ਦੇ ਬੋਲੇ, ਆਇਆ ਖੇੜਾ ਫੁੱਲਾਂ ਤੇ ਕੁੰਡ ਨਰਗਸ ਕਲੀਆਂ ਖੋਲੇ, ਚੁੱਕ ਗਏ ਚੰਨ ਤਾਰੇ ਵੀ ਡਿੱਠਾ ਉਹਨਾਂ ਨੇ ਚਮਕਾਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਚੜਦੇ ਸੂਰਜ ਨੇ ਕੀਤੀ ਬੰਦਨਾ ਕਿਰਨਾ ਰਾਹੀ, ਉਸ ਦਾ ਪ੍ਰਕਾਸ਼ ਹੋਇਆ ਜਿਸ ਦੇ ਜੋਣ ਦਿਓ ਤੇ ਸਾਹੀ, ਸ਼ੇਸ਼ ਗਣੇਸ਼ ਤੇ ਸਾਰਸਵਤੀ ਸਭ ਨੇ ਮੰਗਲਾ ਚਾਰੀ ਉਚਾਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ, ਜੀਵਨ ਸਿੰਘ ਕਵੀ ਖੇੜਾ ਜਿਵੇਂ ਬਸੰਤ ਲਿਆਵੇ, ਆਗਮ ਗੁਰ ਛੇਵੇਂ ਦਾ ਸੰਗਤ ਜੈ ਜੈਕਾਰ ਲਾਵੇ, ਇਸ ਖੁਸ਼ੀ ਅਤੁਲਵੀਂ ਦਾ ਕਥਿਆ ਜਾਏ ਨਪਾਰਾ ਵਾਰਾ, ਕਥਿਆ ਜਾਏ ਨਪਾਰਾ ਵਾਰਾ, ਕਰ ਸਤਗੁਰ ਅਰਜਨ ਦੇ ਲੀਤਾ ਹਰ ਗੋਬਿੰਦ ਅਵਤਾਰਾ। ਸਾਡਾ ਟਾਈਮ ਸਮਾਪਤ ਹੈ ਤੇ ਸਾਡੇ ਤੋਂ ਪਹਿਲਾਂ ਬਾਬਾ ਛਿੰਦਾ ਸਿੰਘ ਜੀ ਇਹੋ ਜਿਹਾ ਸਾਧੂਆਂ ਸੰਤਾਂ ਤੇ ਬਜ਼ੁਰਗਾਂ ਦੀ ਆਸ਼ੀਰਵਾਦ ਨਾਲ ਹੀ ਅਸੀਂ ਤੁਰੇ ਫਿਰਦੇ ਹਾਂ। ਇਹਨਾਂ ਦਾ ਬੜਿਆ ਮਿਹਰ ਭਰਿਆ ਸਾਡੇ ਸਿਰ ਤੇ ਹੱਥਿਆ ਤੇ ਬੜੀਆਂ ਖੁਸ਼ੀਆਂ ਬਖਸ਼ਦੇ ਨੇ। ਹੁਣ ਸੰਤ ਜੋਗਾ ਉੱਠੋ ਨਾ, ਅਜੇ ਦੀਵਾਨ ਖਤਮ ਨਹੀਂ ਹੋਇਆ।